खैर होवे मित्रां प्यारियां दी, खैर होवे चन्न ते सितारियां दी, खैर होवे जस पंजाबी देखण वाले तुहाडे सारियां दी, खैर होवे तुहाडियां सब दियां। खैर ख्वाहां मंगदा होया मैं हाजर हाँ जी जगतार सिंह जग्गी। सब तो पहला जस पंजाबी देखण वाले ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों प्यार भरी सत श्री अकाल, नमस्कार, अदाब, सलाम, हैलो है ते नाल दी नाल बहुत बहुत निघा स्वागत अज दे इस लाइव शो दे। लाइव शो वीकेंड तो बाद पहला प्रोग्राम होंदा ते गीत संगीत दी इहदे च आपां अक्सर गल करी दी है, पर गीत संगीत तो पहला तुहानूं उस पासे लियाण तो पहला एक दो गल्लां जिहड़ियां होर तुहाडियां सांझियां करनी चाहुंदा। एक तां अज अमेरिका दे विच मैमोरियल डे जिहड़ा मनाया जा रहा, मैमोरियल डे ये हर आखिरी सोमवार जिहड़ा हुंदा है उहदे हुंदा है मई दे विच, और इस मैमोरियल डे दे विच पूरे जिहड़े इन्हां दे शहीद हैगे ने, चाहे वह औरतां ने चाहे मर्द ने, उन्हां नूं याद करते हैं, उन्हां दी याद दे विच ये दिन मनाया जाता। और नाल दी नाल अगर गल करिए बड़े लंबे समय तो यह याद किया जाता शहीदां नूं अमेरिका दे विच। और जिन्हें भी वैसे तुसीं देख रहे होने मुद्दा इस तो पहला देखिया कि विश्व युद्ध जिहड़ा पहला होया सीगा उहदे च वी अमेरिका दी सेना दे विच सिख सीगे। हुण दी गल करिए रीसेंटली दस दिने भी पिछले साल जून दे विच 2020 दे विच जिहड़ा अनमोल नारंग हैगे ने वह अमेरिकन मिलटरी दे विच अकैडमी दे विच पहले सिख जिहड़े ने वह शामिल होए सीगे। सो कुल मिला के जी असी याद करदे हां, असी सल्यूट करदे हां अमेरिका दे जिन्हें शहीद ने जिन्हां नूं याद किया जाता, ते नाल दी नाल भारत दे साडे जिन्ने योधे ने शहीद ने सारिआं नूं सल्यूट करदे हां जस पंजाबी वल्लों। ते खास तौर ते असी अपने आप नूं लक्की भी समझदे हां कि सानूं असी इधरले मुल्कां दे विच हैगे हां ते इधरले मुल्कां दे शहीद जिहड़े ने उहनां नूं याद कर रहे हां, ते भारत दे शहीदां दी असी अक्सर गल करदी रही दी है। सो मैमोरियल डे दी सब नूं बहुत बहुत शुभकामनावां। ते वैसे अगर देखिए तां अज काफ़ी सारा कुछ मेरे ख्याल बंद ही सीगे, बाज़ार वगैरह सारा कुछ, और ये उन्हां दी याद दे विच उन्हां दे सत्कार दे विच ये सारा कुछ किया जाता। तो अपनी जे गल करिए अपने लोग तकरीबन सारे कम्मां कार ते हुंदे ही ने, ज़्यादातर जिन्हां दे दफ्तर ही बंद हो जाने, जिन्हां दे ऑफिस ही इस तरह के ने जो अमेरिका नाल रिलेटड ने, वह तो खैर बंद ही होणगे, पर आम जे असी पंजाबी कारोबारां दी गल करिए पंजाबी दी तां उहदे विच सारे तकरीबन खुले ने। साढ़े भी अज बाकी टीम आई हुई जिहड़ी न्यूयॉर्क तो मैडम पैनी के संधू जी आए हुए ने, अशमता आई है, दीपक जी आए हुए ने, सारे इत्थे कल असी प्रोग्राम रिकॉर्ड किए जिहड़े इत्थे साका 1984 दे, वह भी साढ़े शहीद ने जिहड़े जून का पहला हफ्ता कल नूं शुरू हो गया। भारत की गल करिए तां अज शुरू हो गया 1 जून तो लैके 6 जून तक जिहड़ा घल्लूघारा होया सी पहले वीक दे विच, आपां नूं सारिआं नूं याद है 1984 दा, कदे भुल भी नहीं सकदा इहो जिहा जो होया सीगा। ते कल असी स्टूडियो दे विच प्रोग्राम जिहड़े रिकॉर्ड किए ने, न्यूयॉर्क तो सारी टीम आई हुई है, वह समर्पित ने जी उन्हां शहीदां नूं, उन्हां दे चरणां दे विच शरदा दे फुल भेंट ने जो 1984 दे विच शहीद होए सी। साढ़े मेहमानां दे विच जिहड़े खास तौर पर कल शामिल होए सीगे और बहुत ही दिल टुंबवें प्रोग्राम ने, दिल नूं छूण वाले, इन्ना कु इमोशनल करन वाले कि कल साढ़े कुछ ऑडियंस भी सीगी बुलाई हुई 25-20 बंदिआं दी, ते इत्थे बैठे असीं भी जिहड़े सीगे कोई भी इत्थे बैठा सी तां हर एक बंदे दी अख नाम होए बिना नहीं रह सकी। साडे मेहमानां दे विच जिहड़ा तुसीं कल तो प्रोग्राम देखो, कल नूं पहला प्रोग्राम देखोगे जिहड़े भाई अमरीक सिंह जी सीगे, संत भिंडरां वालिआं दी सज्जी बांह उहनां नूं कहा जांदा सीगा, संत करतार सिंह होरां दे पुत्तर, ते उह शहीदी पाई सी उहनां ने, उहनां दी धर्मपत्नी जो कि उस समय हरिमंदर साहिब दे विच सीगे और प्रैगनेंट सीगे, उन्होंने बाहर कढ के उन्होंने वह भी जो बाहर आए है बाहर उन्होंने उदू बाद उन्होंने बेटा पैदा होया तरलोचन सिंह, भाई तरलोचन सिंह। सो कल तो परसों प्रोग्राम जिहड़ा वह बीबी हरमीत कौर जी जो कि धर्मपत्नी ने भाई अमरीक सिंह जी दे, उन्होंने प्रोग्राम है, उस तो बाद उस महान नौजवान का प्रोग्राम होएगा परसों भाई तरलोचन सिंह जी का, जिहड़े उस समय अपनी माता के गर्भ विच सी। ते असी अगर गल करिए इन्हां दी इस परिवार की गल करिए, इस परिवार की देण की गल करिए, बीबी हरमीत कौर जी जिहड़े पत्नी ने भाई अमरीक सिंह जी दे, उन्होंने एक तो 2 बच्चियां सी उत्तों प्रैगनेंट सीगे, तीजा पति शहीद होए उस दिन उन्हां दा सका भरा भी उत्थे शहीद होया, बहुत ही डेढ़ टुम्बे प्रोग्राम तुसीं देखोगे।
ਬੀਬੀ ਹਰਮੀਤ ਕੌਰ ਜੀ, ਉਸ ਤੋਂ ਬਾਅਦ ਭਾਈ ਤਰਲੋਚਨ ਸਿੰਘ ਜੀ, ਉਸ ਤੋਂ ਬਾਅਦ ਭਾਈ ਦਲਹਾਇਆ ਜਸਵਿੰਦਰ ਸਿੰਘ ਡਰੋਲੀ, ਉਹ ਵੀ ਫੈਡਰੇਸ਼ਨ ਦੇ ਸੀਗੇ ਅਤੇ ਔਰ ਉਸ ਸਮੇਂ ਹਰਿਮੰਦਰ ਸਾਹਿਬ ਦੇ ਵਿੱਚ ਸੀਗੇ। ਅਤੇ ਉਸ ਤੋਂ ਬਾਅਦ ਸ਼ੁੱਕਰਵਾਰ ਨੂੰ ਜਦੋਂ ਤੁਸੀਂ ਪ੍ਰੋਗਰਾਮ ਦੇਖੋਗੇ ਉਹ ਹੋਏਗਾ ਜੀ ਭਾਈ ਮੋਹਨ ਸਿੰਘ ਜੀ, ਜੋ ਕਿ ਭਾਈ ਮਹਿਲ ਸਿੰਘ ਜੀ ਦੇ ਸਪੁੱਤਰ ਨੇ, ਜਦੋਂ ਉਹਨਾਂ ਨੇ ਸ਼ਹੀਦੀ ਪਾਈ 1984 ਦੇ ਵਿੱਚ ਅੰਦਰ ਬਸੰਤ ਭਿੰਡਰਾਂਵਾਲੇ ਨਾਲ, ਉਦੋਂ ਇਹਨਾਂ ਦੀ ਮਹਿਜ਼ ਉਮਰ 10-11 ਸਾਲ ਦੀ ਸੀ, ਅਤੇ ਇਹਨਾਂ ਨੇ ਆਪਣੀ ਇੱਕ ਫਿਰ ਆਰਟੀਕਲ ਬਹੁਤ ਸਾਰੇ ਲਿਖੇ ਵੰਗਾਰ ਦੇ ਨਾਂ 'ਤੇ। ਸੋ ਉਹ ਵੀ ਸਾਡੇ ਮਹਿਮਾਨ ਹੋਣਗੇ ਆਉਣ ਵਾਲੇ ਜਿਹੜੇ ਪ੍ਰੋਗਰਾਮ ਨੇ, ਉਹ ਜ਼ਰੂਰ ਦੇਖਿਓ, ਦੇਖਣੇ ਨਾ ਭੁੱਲਿਓ। ਅਤੇ ਇਹਦਾ ਪ੍ਰੋਮੋ ਵੈਸੇ ਤੁਸੀਂ ਦੇਖ ਹੀ ਰਹੋ, ਮੈਂ ਸੁੱਖਾ ਜੀ ਬੇਨਤੀ ਕਰਦਾ ਵੀ ਪ੍ਰੋਮੋ ਇੱਕ ਵਾਰੀ ਜ਼ਰੂਰ ਦਿਖਾ ਦਿਓ, ਮੁੜ ਕੇ ਪ੍ਰੋਗਰਾਮ ਵਾਲੇ ਪਾਸੇ ਚੱਲਦੇ। ਕੀ ਤੁਹਾਨੂੰ ਯਾਦ ਹੈ ਉਹ ਜੂਨ ਦਾ ਮਹੀਨਾ, ਜਿਨ੍ਹਾਂ ਨੇ ਆਪਣੀ ਅੱਖੋਂ ਵੇਖਿਆ, ਆਪਣੀ ਕੰਨੋਂ ਸੁਣਿਆ ਕਿ ਕੀ ਕੁਛ ਹੋਇਆ। ਤੁਹਾਡੇ ਹਸਬੈਂਡ ਭਾਈ ਅਮਰੀਕ ਸਿੰਘ ਜੀ ਉਸ ਦਿਨ ਹਰਿਮੰਦਰ ਸਾਹਿਬ ਵਿੱਚ ਮੌਜੂਦ ਸਨ, ਉਹਨਾਂ ਦੀ ਕੁਰਬਾਨੀ ਦੀ ਗੱਲ ਕਰਾਂਗੇ। ਉਹ ਸਾਡੇ ਤੋਂ 1 ਤਰੀਕ ਨੂੰ ਪਾਸੇ ਹੋ ਗਏ ਸੀ। ਕੀਰਤਨ ਕਰਕੇ ਜਥਾ ਜਿਹੜਾ ਬਾਹਰ ਆਉਂਦਾ ਪਿਆ ਸੀ ਉਹ ਉੱਥੇ ਹੀ ਢੇਰੀ ਹੋ ਗਿਆ। ਜੂਨ 1984 ਵਿੱਚ ਜਦੋਂ ਗੋਲੇ ਵੱਜ ਰਹੇ ਸੀ ਉਦੋਂ ਮਾਤਾ ਜੀ ਦਰਬਾਰ ਸਾਹਿਬ ਦੇ ਵਿੱਚ ਸੀ। ਜੇ ਪਰਮਾਤਮਾ ਨੇ ਜਨਮ ਦੇਣਾ ਸੀ, ਸਵਾਸ ਦੇਣੇ ਸੀ, ਉਹਨਾਂ ਨੇ ਇਹਨਾਂ ਨੂੰ ਬਚਾ ਲਿਆ ਤਾਂ ਮੇਰਾ ਜਨਮ ਹੋਇਆ। ਤੁਸੀਂ ਓਪਰੇਸ਼ਨ ਬਲੂ ਸਟਾਰ ਦੇ ਟਾਈਮ ਆਪ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਸੀਗੇ। 2 ਤਰੀਕ ਨੂੰ ਸਰਕਾਰ ਨੇ ਗੋਲੀ ਚਲਾਈ, ਉਦੋਂ ਵੀ ਮੈਂ ਅੰਦਰ ਹੀ ਸੀ। ਪਰਿਵਾਰਾਂ ਦੇ ਪਰਿਵਾਰ ਉੱਜੜ ਗਏ, ਅੱਜ ਤੱਕ ਕਿਸੇ ਨੇ ਪੁੱਛਿਆ ਨਹੀਂ ਉਹਨਾਂ ਨੂੰ। ਉਦੋਂ ਫਿਰ ਸਾਨੂੰ ਉਹਨਾਂ ਨੇ ਪਰਿਵਾਰਾਂ ਨੂੰ ਕਿਹਾ ਸੀਗਾ ਕਿ ਤੁਸੀਂ ਘਰ ਜਾ ਕੇ ਸਾਡਾ ਭੋਗ ਪਾ ਦਿਓ ਵੀ ਅਸੀਂ ਅੰਦਰ ਮਾਰੇ ਗਏ। ਆਪਰੇਸ਼ਨ ਬਲੂ ਸਟਾਰ ਜੀ, ਬਹੁਤ ਹੀ ਦਿਲ ਛੂਹਣ ਵਾਲੇ ਪ੍ਰੋਗਰਾਮ ਹੋਣਗੇ ਜੀ ਕੱਲ੍ਹ ਤੋਂ ਜਿਹੜੇ ਸ਼ੁਰੂ ਹੋ ਰਹੇ ਨੇ। ਸੋ ਜ਼ਰੂਰ ਜਸ ਪੰਜਾਬੀ 'ਤੇ ਦੇਖਿਓ, ਅੱਜ ਦਾ ਮੁੱਦਾ ਪ੍ਰੋਗਰਾਮ ਜਿਹੜਾ ਉਹਦੇ ਅਧੀਨ ਹੈ, ਅਸੀਂ ਪ੍ਰੋਗਰਾਮ ਪੇਸ਼ ਕਰਨੇ ਹਾਂ। ਅਤੇ ਹੁਣ ਇੱਕ ਹੋਰ ਦੁਖਦਾਈ ਖਬਰ ਹੀ ਮੈਂ ਕਹੂੰਗਾ, ਉਹ ਸਾਂਝੀ ਕਰਕੇ ਫਿਰ ਪ੍ਰੋਗਰਾਮ ਵਾਲੇ ਪਾਸੇ ਚੱਲਾਂਗੇ। ਵੈਸੇ ਤਾਂ ਕਹਿੰਦੇ ਜੀ ਵੀ ਉਹਦੀ ਫਸਲ ਹੈ ਕੱਚੀ ਵੱਢੇ ਪੱਕੀ ਵੱਢੇ, ਪਰ ਕਈ ਵਾਰੀ ਫਸਲ ਜਦੋਂ ਜ਼ਿਆਦਾ ਕੱਚੀ ਵੱਢੀ ਜਾਂਦੀ ਹੈ ਤਾਂ ਫਿਰ ਦੁੱਖ ਜ਼ਰੂਰ ਹੁੰਦਾ। ਦੁਖਦਾਈ ਖਬਰ ਇਹ ਹੈ ਜੀ, ਬੋਪਾ ਰਾਏ ਭਰਾ ਸਾਡੇ ਇੱਥੇ ਹੈਗੇ ਨੇ ਕੈਲੀਫੋਰਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਜਾਣਦੇ ਹੋਣਗੇ, ਹਰ ਸਮਾਜ ਦੇ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਬੋਪਾ ਰਾਏ ਭਰਾ ਜਿਹੜੇ ਹੈਗੇ ਨੇ ਜੀ, ਮਾਈਕ ਬੋਪਾ ਰਾਏ, ਮਲਕੀਤ ਸਿੰਘ ਬੋਪਾ ਰਾਏ, ਜਸਵਿੰਦਰ ਸਿੰਘ ਬੋਪਾ ਰਾਏ, ਦਲਵੀਰ ਸਿੰਘ ਬੋਪਾ ਰਾਏ ਅਤੇ ਗੁਰਦੇਵ ਸਿੰਘ ਬੋਪਾ ਰਾਏ, ਇਹਨਾਂ ਨੂੰ ਬੋਪਾ ਰਾਏ ਪਰਿਵਾਰ ਨੂੰ ਸਦਮਾ ਇਹ ਲੱਗਿਆ ਕਿ ਸਰਦਾਰ ਦਲਵੀਰ ਸਿੰਘ ਦੇ ਸਪੁੱਤਰ ਹੈਗੇ ਨੇ ਜੈਸਨ ਬੋਪਾ ਰਾਏ ਸੀਗੇ, 23 ਸਾਲ ਦੀ ਉਮਰ ਸੀ, ਉਹਨਾਂ ਦੀ ਸ਼ੁੱਕਰਵਾਰ ਨੂੰ ਡੈਥ ਹੋ ਗਈ। ਇਹ ਪਰਸੋਂ ਚੌਥ ਦੀ ਗੱਲ ਹੈ, ਉਹਨਾਂ ਦੀ ਡੈਥ ਹੋਈ ਹੈ। 23 ਸਾਲ ਦੀ ਸਿਰਫ ਉਮਰ ਸੀ, ਉਹ ਇੱਕ ਖਾਸ ਬਿਮਾਰੀ ਦੇ ਨਾਲ 4 ਸਾਲ ਦੀ ਉਮਰ ਤੋਂ ਜੂਝਦੇ ਆ ਰਹੇ ਸੀਗੇ ਅਤੇ ਅਖੀਰ ਉਸ ਬਿਮਾਰੀ ਤੋਂ ਹਾਰ ਗਏ ਅਤੇ ਉਹ ਪਰਮਾਤਮਾ ਦੇ ਚਰਨਾਂ ਵਿੱਚ ਯਾਦ ਵੱਜੇ। ਅਸੀਂ ਜਸ ਬ੍ਰੌਡਕਾਸਟਿੰਗ ਵੱਲੋਂ ਉਹਨਾਂ ਦੇ ਨਾਲ ਬੋਪਾ ਰਾਏ ਪਰਿਵਾਰ ਦੇ ਨਾਲ ਦੁੱਖ ਜਿਹੜਾ ਉਹ ਸਾਂਝਾ ਕਰਦੇ ਹਾਂ। ਅਤੇ ਨਾਲ ਦੀ ਨਾਲ ਜਾਣਕਾਰੀ ਇਹ ਹੈ ਕਿ 4 ਜੂਨ ਨੂੰ 1 ਵਜੇ ਦੁਪਹਿਰੇ ਗੁਰਦੁਆਰਾ ਦਸ਼ਮੇਸ਼ ਦਰਬਾਰ ਸੈਕਰਾਮੈਂਟੋ ਐਲਕ ਗਰੋਵ ਵਿਖੇ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ ਹੋਏਗੀ। ਕੋਈ ਵੀ ਭੈਣ ਭਰਾ ਜਾਣਾ ਚਾਹੁੰਦਾ ਜਾ ਸਕਦਾ। ਇੱਕ ਸੁੱਖਾ ਜੀ ਉਹਨਾਂ ਦੀ ਜਿਹੜੀ ਹੈਗੀ ਅਸੀਂ ਬਣਾਈ ਹੋਈ ਛੋਟਾ ਜਿਹਾ ਉਹ ਵੀ ਦਿਖਾ ਦਿਓ ਸ਼ਰਧਾਂਜਲੀ। ਜੀ ਸਿਆਣੇ ਕਹਿੰਦੇ ਸ਼ੋਅ ਮਸਟ ਗੋ ਔਨ, ਕੰਮ ਚੱਲਦੇ ਰਹਿਣੇ, ਦੁਨੀਆਦਾਰੀ ਚੱਲਦੀ ਰਹਿਣੀ, ਹਵੀ ਨਵੀ ਹੁੰਦੀ ਰਹਿਣੀ, ਗਮੀਆਂ ਖੁਸ਼ੀਆਂ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਰਹਿਣੀਆਂ। ਸੋ ਸ਼ੋਅ ਮਸਟ ਗੋ ਔਨ, ਸ਼ੋਅ ਵਾਲੇ ਪਾਸੇ ਚੱਲਦੇ ਹਾਂ ਜੀ। ਸੰਗੀਤ ਦੀ ਅਸੀਂ ਅੱਜ ਗੱਲ ਕਰੀ ਦੀ ਹੈ, ਸੁੱਖਾ ਜੀ ਕੈਮਰਾ ਸ਼ਿਫਟ ਕਰ ਦਿਓ। ਸੰਗੀਤ ਦੀ ਗੱਲ ਕਰੀ ਦੀ ਹੈ ਜੀ ਅਸੀਂ ਅੱਜ, ਅਤੇ ਸੰਗੀਤ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਦੋਂ ਕਿਸੇ ਨਾ ਕਿਸੇ ਮਹਾਨ ਹਸਤੀ ਦੀ ਜਾਂ ਗੱਲ ਕਰੀ ਦੀ ਜਾਂ ਕਈ ਵਾਰੀ ਲੋਕ ਕਿੱਸਿਆਂ ਦੀ ਗੱਲ ਕਰੀ ਦੀ ਹੈ। ਅੱਜ ਵੀ ਅਸੀਂ ਜਿਹੜੀ ਗੱਲ ਕਰਨੀ ਹੈ ਜੀ ਉਹ ਇੱਕ ਛੱਲਾ, ਛੱਲੇ ਦਾ ਜ਼ਿਕਰ ਅਸੀਂ ਪਹਿਲਾਂ ਵੀ ਵੈਸੇ ਕਾਫੀ ਵਾਰ ਕੀਤਾ ਹੋਏਗਾ। ਛੱਲਾ ਵੈਸੇ ਦੇਖਣ ਨੂੰ ਇਉਂ ਲੱਗਦਾ ਵੀ ਇੱਕ ਮੁਹੱਬਤ ਦੀ ਨਿਸ਼ਾਨੀ ਹੈ, ਜਾਂ ਵਿਆਹ ਤੋਂ ਅਗਲੇ ਦਿਨ ਬਕਲਾਵੇ ਵਾਲੇ ਦਿਨ ਸਾਲੀਆਂ ਜਿਹੜੀਆਂ ਉਹ ਜੀਜੇ ਕੋਲੋਂ ਡਿਮਾਂਡ ਕਰਦੀਆਂ ਕਿ ਛੱਲੇ ਕਲੀਚੜੀਆਂ ਲਿਆਏ ਕਿ ਨਹੀਂ ਲਿਆਏ।
और छला पंजाबी दे विच गीतां दे विच बहुत एक महान उहदा नाम गिणिया जाता पर असल दे विच छले की कहानी जिहड़ी है साडे दर्शकों नूं पता होएगा क्योंकि मैं भी सांझी कीती वैसे ही पता होएगा वह एक प्यो पुत्र दे मोह की कहानी है प्यो पुत्र दे प्यार की कहानी है ऊँ जिहड़ा छला साडे आम असी अक्सर देखते हैं कोई लोहे का हुंदा कोई चांदी का हुंदा ते हुंदी बड़ी छोटी जी चीज़ है ते उहदी कीमत भी कोई बाली ज़्यादा नहीं हुंदी पर उहदी अहमियत बहुत बहुत ज़्यादा हुंदी है मैनू दे के टके दा छला हाए नी माही छला लखां दा मेरा दिल लै गया टके दा छला हुंदा पर उह कम बड़े वड्डे वड्डे कर दिंदा सो अज छला जिहड़ा लोक किस्सा हैगा लोक गाथा कह लैने आ लोक किस्सा ही हैगा ज़्यादा दंतकथा है छले की गल अज तुहाडे नाल करनी है जी छले का जिक्र करना क्या यह जाता है कि पाकिस्तान दे विच एक चनाब के कंडे दे उत्ते पिंड पैंदा चनाब दरिया के कंडे दे उत्ते गुजरात दे विच एक पिंड पैंदा माइकोवाली माइकोवाली दे विच एक जिहड़ी कथा कहानी ये दसी जाती है माइकोवाले पिंड की कि उत्थे कोई दूजे पार जाण वास्ते कोई जरिया नहीं सीगा कोई पुल नहीं सीगा उन्हूं पार करन वास्ते ते उत्थे फिर ये मेरे भी देखण दे विच आया सी निक्के निक्के हुंदे साडे सतलुज दरिया ते असी जदों परे साडे रिश्तेदार जाणा हुंदा सीगा ते घरों पापा जी सैकल ते नाल बिठा के लै जांदे सी ते उत्थे फिर बेड़ियां खड़ियां हुंदियां सी बहुत सारियां फिर जिहड़ी बेड़ी तैयार हुंदी सी जी सवारियां हुंदियां सी उह च सैकल सूकड़ रख के ते उह च पार करके ते गांह फिर सैकल ते अगे चल जांदे सीगे ਇਹ ਵੀ ਉਸ ਸਮੇਂ ਦੀ ਗੱਲ ਹੋਏਗੀ ਉਦੋਂ ਵੀ ਸ਼ਾਇਦ ਇਸ ਤਰ੍ਹਾਂ ਹੀ ਹੋਏਗਾ ਕਿ ਜਦੋਂ ਨਹੀਂ ਸੀ ਜਾ ਸਕਦੇ ਤਾਂ ਫਿਰ ਬਹੁਤ ਸਾਰੇ ਮਲਾਹ ਉੱਥੇ ਆਪੋ ਆਪਣੀ ਬੇੜੀਆਂ ਲੈ ਖੜ ਜਾਂਦੇ ਸੀ ਅਤੇ ਜਿਵੇਂ ਜਿਵੇਂ ਵਾਰੀ ਆਉਂਦੀ ਸੀ ਤਾਂ ਉਹ ਉਸ ਪਾਰ ਜਾ ਕੇ ਉਹਨਾਂ ਨੂੰ ਛੱਡ ਆਉਂਦੇ ਸੀਗੇ ਸੋ ਛੱਲੇ ਦੀ ਗੱਲ ਛੱਲੇ ਦਾ ਜ਼ਿਕਰ ਤੁਸੀਂ ਕਾਲ ਕਰ ਲਓ ਬ੍ਰੇਕ ਤੋਂ ਬਾਅਦ ਵੀ ਆਪਾਂ ਕਰ ਸਕਦੇ ਹਾਂ ਵੈਸੇ ਅੱਜ ਦਾ ਦਿਨ ਰਾਖਵਾਂ ਹੁੰਦਾ ਕੁਛ ਵੀ ਗੱਲ ਕਰ ਸਕਦੇ ਆਪਾਂ ਕਿਸੇ ਵੀ ਟੋਪਿਕ 'ਤੇ ਗੱਲ ਕਰ ਸਕਦੇ ਕੋਈ ਤੁਹਾਡੇ ਅੰਦਰ ਕਲਾ ਛੁਪੀ ਦਿਲ ਦੀ ਗੱਲ ਤੁਸੀਂ ਕਰਨੀ ਚਾਹੁੰਦੇ ਕਰ ਸਕਦੇ ਹੋ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਮੈਂ ਜ਼ਰੂਰ ਚਾਹਾਂਗਾ ਛੱਲਾ ਜਿਹੜਾ ਬਹੁਤ ਸਾਰੇ ਕਲਾਕਾਰਾਂ ਨੇ ਗਾਇਆ पर असल छला सीगा शौकत अली साहब का लिखिया भी शौकत अली साहब की इतिहास आ इस गाने का भी तो जिहड़ा छला होया जिहदी असीं गल करदे हां असल कहानी जिहदी उहदी भी की कहानी है वह तुसीं भी सांझी कर सकते हो फोन करके तो मैं भी करूँगा हाजरा जी ब्रेक तो बाद एक बार फिर तो गल छले की शुरू की ब्रेक से जाने तो पहला ਅਤੇ ਨਾਲ ਦੀ ਨਾਲ ਮੈਂ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਵੀ ਜਿਹੜਾ ਛੱਲਾ ਅਸੀਂ ਦਿਖਾਇਆ ਸ਼ੌਕਤ ਅਲੀ ਸਾਹਿਬ ਦਾ ਉਹ ਦਿਖਾਇਆ ਗੁਰਦਾਸ ਮਾਨ ਦਾ ਮੈਂ ਕਿਹਾ ਸੀ ਪਰ ਸ਼ੌਕਤ ਅਲੀ ਸਾਹਿਬ ਦਾ ਛੱਲਾ ਜਿਹੜਾ ਦਿਖਾਇਆ ਵੱਖਰੀ ਤਰ੍ਹਾਂ ਦਾ ਜਿਵੇਂ ਅਸੀਂ ਉਹਨਾਂ ਦਾ ਪ੍ਰੋਗਰਾਮ ਵੀ ਕੀਤਾ ਸੀਗਾ ਅਤੇ ਬਾਬੂ ਸਿੰਘ ਮਾਨ ਦੀ ਵੀ ਗੱਲ ਕੀਤੀ ਸੀ ਵੀ ਛੱਲਾ ਤਾਂ ਅਸਲੀ ਸ਼ੌਕਤ ਅਲੀ ਸਾਹਿਬ ਨੇ ਗਾਇਆ ਇੱਧਰਲੇ ਲੋਕ ਤਾਂ ਛੱਲੀਆਂ ਹੀ ਗਾਉਂਦੇ ਆ ਅਤੇ ਗੁਰਦਾਸ ਮਾਨ ਸਾਹਿਬ ਨੇ ਵੀ ਛੱਲਾ ਬਹੁਤ ਵਧੀਆ ਗਾਇਆ ਪਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਛੱਲਾ ਗੁਰਦਾਸ ਮਾਨ ਦਾ ਹੀ ਸਾਡੇ ਨਾਲ ਲੱਗਦਾ ਹੈ ਉਹਨਾਂ ਦੇ ਨਾਲ ਹੀ ਲੱਗਦਾ ਵੀ ਛੱਲਾ ਸ਼ਾਇਦ ਉਹਨਾਂ ਦਾ ਹੀ ਹੈ ਪਰ ਛੱਲੇ ਦੀ ਕਹਾਣੀ ਜਿਹੜੀ ਹੈ ਮਾਲੋਕੀ ਵਾਲੀ ਪਿੰਡ ਜਿਹੜਾ ਹੈਗਾ ਗੁਜਰਾਤ ਦੇ ਵਿੱਚ ਉੱਥੋਂ ਦੀ ਹੈ ਅਤੇ ਸ਼ੌਕਤ ਅਲੀ ਸਾਹਿਬ ਦਾ ਪਿੰਡ ਵੀ ਉਹੀ ਆ ਇਹ ਕਾਫੀ ਦੇਰ ਪਹਿਲਾਂ ਸ਼ੌਕਤ ਅਲੀ ਸਾਹਿਬ ਨੇ ਇਹਨੂੰ ਕਲਮਬੰਦ ਕੀਤਾ ਲਿਖਿਆ ਛੱਲੇ ਨੂੰ ਕਾਫੀ ਦੇਰ ਪਹਿਲਾਂ ਕਹਾਣੀ ਕਿਤੇ ਪੜ੍ਹੀ ਸੁਣੀ ਜਿੱਦਾਂ ਇਹਦੀ ਹੈਗੀ ਸੀ ਉਹਨੂੰ ਲਿਖਿਆ ਅਤੇ ਗਾਇਆ ਸਭ ਤੋਂ ਪਹਿਲਾਂ ਪਾਕਿਸਤਾਨੀ ਗਾਇਕ ਇਨਾਇਤ ਅਲੀ ਸੀਗੇ ਉਹਨਾਂ ਨੇ ਉਸ ਤੋਂ ਬਾਅਦ ਕੋਈ ਕਈ ਜਿਵੇਂ ਛੱਲੇ ਦੇ ਕਈ ਰੂਪ ਬਣ ਗਏ ਕਈਆਂ ਨੇ ਆਪੋ ਆਪਣੇ ਹਿਸਾਬ ਨਾਲ ਛੱਲੇ ਲਿਖ ਲਏ ਕੋਈ ਕੁਛ ਕੋਈ ਕੁਛ ਪਰ ਅਸਲ ਛੱਲਾ ਸ਼ੌਕਤ ਅਲੀ ਸਾਹਿਬ ਦਾ ਲਿਖਿਆ ਹੋਇਆ ਅਤੇ ਉਹਨਾਂ ਦਾ ਹੀ ਗਾਇਆ ਹੋਇਆ ਤੁਸੀਂ ਦੇਖਿਆ ਬ੍ਰੇਕ ਤੋਂ ਪਹਿਲਾਂ ਗੁਰਦਾਸ ਮਾਨ ਦਾ ਚਲੋ ਆਪਾਂ ਇਸ ਬ੍ਰੇਕ ਦੇ ਐਂਡ 'ਤੇ ਦਿਖਾ ਦਾਂਗੇ ਅਤੇ ਛੱਲਾ ਜਿਹੜਾ ਕਹਿੰਦੇ ਜੀ ਉਹ 16-17 ਸਾਲਾਂ ਦਾ ਮੁੰਡਾ ਸੀ ਅਤੇ ਪਿਓ ਜਦੋਂ ਘਰ ਰੋਟੀ ਰੋਟੀ ਖਾਣ ਜਾਂਦਾ ਸੀ ਉਦੋਂ ਜੱਲਾ ਉਹਦਾ ਨਾਂ ਕਹਿੰਦੇ ਵੀ ਉਹਦਾ ਨਾਂ ਜੱਲਾ ਸੀ ਪਿਓ ਦਾ ਰੋਟੀ ਰੋਟੀ ਖਾਣ ਜਾਂਦਾ ਸੀ ਤਾਂ ਉਹਨੂੰ ਕਹਿੰਦਾ ਸੀ ਬੇੜੀ ਇੱਥੇ ਬੰਨ੍ਹ ਕੇ ਰੱਖ ਅਤੇ ਕਿਸੇ ਨੂੰ ਲੈ ਕੇ ਨਾ ਜਾਈ ਅਤੇ ਮੈਂ ਆਪੇ ਆ ਕੇ ਦੇਖ ਲੂੰਗਾ ਅਤੇ ਇੱਕ ਦਿਨ ਕਹਿੰਦੇ ਵੀ ਉਹ ਲੈ ਗਿਆ ਕਿਸੇ ਨੂੰ ਨਾਲ ਵੀ ਚਲਾਉਣੀ ਆਉਂਦੀ ਨਹੀਂ ਸੀ ਅਜੇ ਉਹਨੂੰ ਕਿਸ਼ਤੀ ਪੂਰੀ ਤਰ੍ਹਾਂ ਅਤੇ ਉਹ ਤੂਫਾਨ ਆਇਆ ਅਤੇ ਉਹਦੇ ਵਿੱਚ ਹੀ ਵਿੱਚੇ ਜਿਹੜਾ ਬੈਠੇ ਸੀ ਸਵਾਰੀ ਨਾਲ ਕੋਈ ਉਹ ਵੀ ਅਤੇ ਵਿੱਚੇ ਉਹ ਚਲ ਗਿਆ ਅਤੇ ਪਿਓ ਨੂੰ ਜਦੋਂ ਪਤਾ ਲੱਗਾ ਤਾਂ ਉਹ ਫਿਰ ਕਹਿੰਦੇ ਵੀ ਉਹਦੇ ਵਿਯੋਗ ਦੇ ਵਿੱਚ ਪਾਗਲ ਹੋ ਗਿਆ ਅਤੇ ਇਹ ਉਹ ਤਕਰੀਬਨ ਝੱਲਾ ਹੀ ਹੋ ਗਿਆ ਅਤੇ ਉਦੋਂ ਇਹ ਫਿਰ ਲਾਈਨਾਂ ਜਿਹੜੀਆਂ ਜਾਵੋ ਨਹੀਂ ਕੋਈ ਮੋੜ ਲਿਆ ਮੇਰੇ ਨਾਲ ਗਿਆ ਅੱਜ ਲੜ ਕੇ ਅੱਲਾ ਕਰਿਆ ਜਾਵੇ ਸੁਣ ਦੇ ਵਜਾਨ ਕਦਮਾਂ ਵਿੱਚ ਧਰ ਕੇ ਉਦੋਂ ਉਹਨਾਂ ਨੇ ਉਹ ਲਾਈਨਾਂ ਲਿਖੀਆਂ ਹੋ ਸਕਦੀਆਂ ਪਰ ਪਿਓ ਪੁੱਤ ਦੇ ਮੋਹ ਦੀ ਗੱਲ ਮੁੜ ਕੇ ਤਾਂ ਉਹ ਕਹਿੰਦੇ ਮਿਲਿਆ ਹੀ ਨਹੀਂ ਸਾਰੀ ਉਮਰ ਤੋਂ ਜਿਹੜਾ ਜੱਲਾ ਸੀ ਉਹ ਝੱਲਾ ਬਣ ਗਿਆ ਅਤੇ ਇਹਨੂੰ ਫਿਰ ਸ਼ੌਕਤ ਅਲੀ ਸਾਹਿਬ ਨੇ ਆਪਣੇ ਰੰਗ ਦੇ ਵਿੱਚ ਰਗਾਇਆ ਕਿ ਛੱਲਾ ਪੁੱਤਰ ਬਿਛੜੇ ਮੇਵੇ ਅੱਲਾ ਸਭ ਨੂੰ ਦੇਵੇ ਤੋ ਪੁੱਤਰ ਦੇ ਮੋਹ ਦੀ ਗੱਲ ਜਿਹੜੀ ਇਹਦੇ ਵਿੱਚ ਕੀਤੀ ਗਈ ਇਸ ਛੱਲੇ ਦੇ ਵਿੱਚ ਅਤੇ ਸ਼ੌਕਤ ਅਲੀ ਸਾਹਿਬ ਨੇ ਇਹਨੂੰ ਲਿਖ ਕੇ ਕਲਮਬੰਦ ਕਰਕੇ ਇਸ ਛੱਲੇ ਨੂੰ ਅਤੇ ਛੱਲੇ ਦੀ ਇਸ ਕਹਾਣੀ ਨੂੰ ਛੱਲਾ ਅਤੇ ਜੱਲਾ ਉਹਦੀ ਇਸ ਕਹਾਣੀ ਨੂੰ ਪੂਰੀ ਦੁਨੀਆ ਦੇ ਵਿੱਚ ਅਮਰ ਕਰ ਦਿੱਤਾ ਇੱਕ ਵਾਰ ਅਤੇ ਗਾਇਆ ਬਹੁਤ ਸਾਰੇ ਲੋਕਾਂ ਨੇ ਬਾਅਦ ਦੇ ਵਿੱਚ ਤਾਂ ਹੁਣ ਛੱਲਾ ਵੀ ਜਿਵੇਂ ਜੁਗਨੀ ਵੀ ਕਈ ਰੂਪ ਲੈ ਗਈ ਬਾਅਦ ਦੇ ਵਿੱਚ
हर एक चीज़ नू नाम नू जुग नहीं देन लग पे उवें ही छल्ले का भी इदा ही होया। पर जदों गुरदास मान ने यह गाना गाया लौंग दा लशकारा दे विच तां उदों इह बिल्कुल ही इउं कह लो इन्ना सुपर डुपर हिट होया छल्ला ते लै वी गुरदास मान दी बल्ले बल्ले हो गई। गुरदास मान दी बल्ले बल्ले शहर उस तो पहला मामला गड़बड़ जदों आई सी उदों हो गई सी, पर छल्ले नाल एक वक्री पछाण जिहड़ी उह बणी है ते गाया भी उन्होंने अपने अंदाज दे विच सी। उस तो बाद बहुत सारे लोगों ने छल्ला गाया, पर असल छल्ले की जिहड़ी इह चनाब दे नेड़े दी कहानी है इहदे बारे कोई तुसीं वी गल कर सकदे हो जां कोई वी गल कर सकदे हो, उहदे वास्ते आपां कालां सिलसिला नाल दी नाल शुरू कर लांगे। ते उदू बाद अगर गल करिए इस कहानी नूं अगे तोरीए जे अगे तोरीए ते इहदे नाल पहरे बड़े जुड़ गए, छल्ला कन्न दीआं डंडियां सारे पिंड विच पंडियां। एक तां प्यो दा पुत्तर जिहड़ा खो गया ते मुड़ के लोकां दे ताने मिहणे जिहड़े सी उहनूं सुणने पए बहुत ज़्यादा। जदों सुनने पए तो वो बर्दाश्त तो जो बाहर होए तो उस बाद कहिंदे पागल हो गया कि सारे पिंड विच पंडियां गल्लां छज पा छंडियां, छज पा छंडनियां भी गल्लां पूरे फैलातियां पूरियां कि फलाने दे मुंडे ने लिया के किश्ती ते सवारियां जिहड़ियां वो डोबतियां। ये कहानी छल्ले दी, बाकी तुहाडे को कोई जानकारी होवे जरूर सांझी कर सकते हो। कालां सिलसिला शुरू कर दिया जी। सत श्रीकाल जी, तुसीं आउंदे हो जी। बलविंदर जी सत श्रीकाल, जग्गी की हाल है? बहुत वधिया जी, बहुत ठीक ठाक हो। हाँ छल्ले दी जिहड़ी रियल स्टोरी है तो बड़ी सैड करन वाली गल है ना। हाँ जी हाँ जी हाँ जी, मैं कहा चलो अज शुरू तो सैड गल शुरू होई सी, पहला 84 दी गल करदे सी फिर साडे किते। हाँ बहुत सैड दिन है, वो तो सारे चार पांच दिन हुण इदां दे ही आ। हाँ जी उदों तो हाँ जी मैं अपनी बेटी नूं दस्सदी सी, मैं कहा उदों असीं उत्थे सी पैंदी सीगी। हाँ जो इदां होया 84 च। अच्छा पिंड तुहाडे नेड़े ही है ना उत्थे अमृतसर? ਪਿੰਡ ਮੇਰੇ ਤੁਹਾਡੇ ਪਿੰਡ ਤੇਰੇ ਪਿੰਡ ਵੱਲ ਦਾ ਹੀ ਹੈ ਨੂਰਪੁਰ। ਅੱਛਾ ਇੱਧਰ ਪਿੰਡ ਤੁਹਾਡਾ, ਠੀਕ ਹੈ ਠੀਕ ਹੈ। ਅਸੀਂ ਵੀ ਉਦੋਂ ਚੰਡੀਗੜ੍ਹ ਸੀਗੇ, ਚੰਡੀਗੜ੍ਹ ਦੇ ਵਿੱਚ ਜਦੋਂ ਅਚਾਨਕ ਹੋਇਆ ਇਹ। ਚਲੋ ਆਪਾਂ ਗੱਲਾਂ ਕਰਾਂਗੇ ਕੱਲ੍ਹ ਜਾਂ ਪਰਸੋਂ, ਅੱਜ ਥੋੜ੍ਹੀ ਐਂਟਰਟੇਨਮੈਂਟ ਦੀ ਗੱਲ ਕਰਦੇ ਹਾਂ ਤੇ ਕੀ ਮਾਹੌਲ ਤੁਹਾਡੇ ਕਰੋਨਾ ਦਾ ਨਾਲ ਅਸੀਂ ਇਹ ਗੱਲ ਕਰਦੇ ਹਾਂ। ਘਟਿਆ ਆ, ਘਟ ਗਿਆ ਹੁਣ, ਬਹੁਤ ਘਟਿਆ। ਇਹ ਇੰਡੀਆ ਵੀ ਘਟ ਗਿਆ ਹੁਣ ਤਾਂ ਜੀ? ਇੰਡੀਆ ਵੀ ਘਟ ਗਿਆ, ਬੜੀ ਚੰਗੀ ਗੱਲ ਹੈ ਜੀ। ਹੁਣ ਗਾਂ ਤੋਂ ਫਿਰ ਧੱਜੀਆਂ ਨਾ ਨਾ ਡੌੜ ਉਹ ਪੇਟ ਵਿਚਾਰੇ ਦਾ ਰੋਂਦਾ ਦੇ ਅੜੀਕਦਾ ਰਹਿ ਗਿਆ ਨਾ ਫੇਰ। ਅਣਜਾਣ ਅਣਜਾਣ ਬੱਚਾ ਸੀ ਉਹ, ਫਿਰ ਬੇੜੀ ਲੈ ਕੇ ਚਲਾ ਗਿਆ, ਸਾਰੇ ਮਰ ਗਏ। ਓਦੂ ਬਾਅਦ ਕਿਸੇ ਨੇ ਇਹ ਕਹਾਣੀ ਲਿਖੀ ਤੇ ਫਿਰ ਸ਼ੌਕਤ ਅਲੀ ਸਾਹਿਬ ਨੇ ਇਹਨੂੰ ਕਲਮਬੰਦ ਕੀਤਾ ਤੇ ਫਿਰ ਮਾਰਕੀਟ ਦੇ ਵਿੱਚ ਗਾਣਾ ਬਣਿਆ। ਬਹੁਤ ਵਧੀਆ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਬਿਲਕੁਲ ਬਿਲਕੁਲ ਜੀ, ਛੱਲੇ ਦੀ ਜਿਹੜੀ ਕਹਾਣੀ ਹੈ ਇਸੇ ਤਰ੍ਹਾਂ ਦੀ ਹੈਗੀ, ਵਾਕਈ ਸੈਡ ਕਰਨ ਵਾਲੀ। ਅਗਰ ਗੱਲ ਕਰੀਏ ਪਰ ਅਸੀਂ ਐਂਟਰਟੇਨਮੈਂਟ ਦੀ ਨਾਲ ਜਦੋਂ ਗੱਲ ਕਰੀਏ ਤਾਂ ਸੰਗੀਤ ਦੀ ਜਦੋਂ ਗੱਲ ਆ ਜਾਂਦੀ ਹੈ ਤਾਂ ਉਦੋਂ ਐਂਟਰਟੇਨਮੈਂਟ ਨਾਲ ਦੀ ਨਾਲ ਮੱਲੋ ਮੱਲੀ ਆ ਜਾਂਦਾ। ਤੋ ਐਂਟਰਟੇਨਮੈਂਟ ਦੀ ਜਦੋਂ ਗੱਲ ਹੁੰਦੀ ਹੈ ਤਾਂ ਛੱਲੇ ਦਾ ਜ਼ਿਕਰ, ਇੱਕ ਜੁਗਨੀ ਦਾ ਵੀ ਅਸੀਂ ਕਈ ਵਾਰ ਜ਼ਿਕਰ ਕੀਤਾ ਸਾਡੇ ਬਹੁਤ ਅੱਲਾ ਬਿਸਮਿਲ੍ਹਾ ਤੇਰੀ ਜੁਗਨੀ, ਆਪਾਂ ਨੂੰ ਇਹ ਲੱਗਦਾ ਸੀ ਵੀ ਇਹ ਜੁਗਨੀ ਕੋਈ ਇੱਧਰ ਕਰੈਕਟਰ ਹੈਗਾ, ਉਹ ਵੀ ਅਸੀਂ ਬਹੁਤ ਪਹਿਲਾਂ ਗੱਲ ਕੀਤੀ ਸੀ ਵੀ ਜੁਬਲੀ ਸੀਗੀ ਮਿਸਾਲ ਇੱਕ ਜਿਹਦਾ ਜਿਹਨੂੰ ਹੌਲੀ ਹੌਲੀ ਵਿਗੜ ਕੇ ਜੁਗਨੀ ਬਣ ਗਈ। ਇਸੇ ਤਰ੍ਹਾਂ ਛੱਲਾ ਜਿਹੜਾ ਸ਼ੁਰੂ ਹੋਇਆ ਜਦੋਂ ਉਦੋਂ ਕੁਛ ਉਧਰ ਦਾ ਹੋਇਆ ਸੀ, ਬਾਅਦ ਦੇ ਵਿੱਚ ਕਰਦੇ ਕਰਦੇ ਕਲਾਕਾਰਾਂ ਨੇ ਸਾਡੇ ਹੋਰ ਹੀ ਕੁਛ ਬਣਾਤਾ, ਪਰ ਮੇਰੇ ਖਿਆਲ ਗੁਰਦਾਸ ਮਾਨ ਤੱਕ ਜਿਹੜਾ ਛੱਲਾ ਸੀ ਉਹ ਕਾਫੀ ਠੀਕ ਰਿਹਾ। ਅਤੇ ਉਦੋਂ ਬਾਅਦ ਜਿਹੜੇ ਛੱਲੇ ਸੀ ਉਹ ਤਾਂ ਛੱਲੇ ਉਹੀ ਚੀਚੀ ਦੇ ਵਿੱਚ ਕਦੇ ਪੀੜੇ ਹੋ ਗਏ ਅਤੇ ਲੋਕ ਗਾਉਂਦੇ ਵੀ ਕਈ ਬੜੇ ਭੈਣੇ ਛੱਲੇ ਇਹੋ ਜਿਹੇ ਛੱਲੇ ਗਾਉਂਦੇ ਆ ਕਿ ਛੱਲਾ ਉਹੀ ਸ਼ਰਮ ਨਾਲ ਹੀ ਖੁੱਲ੍ਹਾ ਹੋ ਜਾਵੇ, ਭਾਈ ਮੈਂ ਤਾਂ ਨਹੀਂ ਤੇਰੇ ਹੱਥ ਦੇ ਵਿੱਚ ਆਉਂਦਾ, ਤੂੰ ਇੰਨਾ ਭੈੜਾ ਛੱਲਾ ਗਾਉਣਾ। ਸੋ ਇਹੋ ਜਿਹੀਆਂ ਅਸੀਂ ਚਲੋ ਸ਼ੁਗਲ ਮੇਲੇ ਦੀਆਂ ਗੱਲਾਂ ਵੀ ਬਥੇਰੀਆਂ ਕੈਸਟਾਂ ਕੁਸਟਾਂ 'ਚ ਕਰਦੇ ਰਹੇ ਨਾਲ ਦੀ ਨਾਲ ਅਤੇ ਨਾਲ ਦੀ ਨਾਲ ਤੁਹਾਡੀਆਂ ਕਾਲਾਂ ਸਿਲਸਿਲੇ ਸ਼ੁਰੂ ਕਰਾਂਗੇ। ਅਤੇ ਪਰ ਮੈਂ ਕਹਿੰਦਾ ਅਗਲੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਗੁਰਦਾਸ ਮਾਨ ਵਾਲਾ ਛੱਲਾ ਜ਼ਰੂਰ ਦੇਖ ਲਈਏ, ਉੱਥੋਂ ਤੱਕ ਛੱਲਾ ਠੀਕ ਰਿਹਾ। ਉਦੋਂ ਬਾਅਦ ਤਾਂ ਛੱਲੇ ਦੀਆਂ ਉਹ ਮਤਲਬ ਧੱਜੀਆਂ ਸਮਝ ਲਓ, ਕਈਆਂ ਨੇ ਉਡਾਈਆਂ, ਕੁਛ ਦਾ ਕੁਛ ਬਣਾਤਾ, ਹਰ ਇੱਕ ਨੇ ਛੱਲੇ ਨੂੰ ਕਰੈਕਟਰ ਦੇ ਤੌਰ ਤੌਰ 'ਤੇ ਪੇਸ਼ ਕੀਤਾ। ਇੱਥੇ ਵੀ ਅਸੀਂ ਅਮੈਰੀਕਾ ਦੀ ਗੱਲ ਕਰੀਏ ਤਾਂ ਅਮੈਰੀਕਾ ਨੇ ਆਪਣਾ ਛੱਲਾ ਬਣਾਤਾ, ਆਸਟ੍ਰੇਲੀਆ ਵਾਲੇ ਨੇ ਆਪਣਾ ਛੱਲਾ ਬਣਾਤਾ। ਹਾਜ਼ਰ ਹੈ ਇੱਕ ਵਾਰ ਫਿਰ ਅਤੇ ਨਾਲ ਦੀ ਨਾਲ ਕਾਲਾਂ ਵਾਲੇ ਪਾਸੇ ਚੱਲਦੇ ਆ। ਕਾਲਾਂ ਦੀ ਅਗਰ ਅਸੀਂ ਗੱਲ ਕਰੀਏ ਤਾਂ ਅੱਜ ਆਪਾਂ ਕੋਈ ਵੀ ਗੱਲ ਕਰ ਸਕਦੇ ਜਿਹੜਾ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੈਗੇ ਨੇ, ਤੋ ਕਾਲਾਂ ਸਿਲਸਿਲਾ ਅੱਗੇ ਵਧਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ 516 ਏਰੀਆ ਕੋਡ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਜੱਗੀ ਜੀ, ਮੈਂ ਰਾਜ ਬੋਲ ਰਿਹਾ ਜੀ। ਰਾਜ ਜੀ ਸਵਾਗਤ ਹੈ ਜੀ, ਹਾਂਜੀ ਕੀ ਕਹਿਣਾ ਚਾਹੁੰਦੇ ਜੀ, ਕੀ ਵਿਚਾਰ? ਬਹੁਤ ਅੱਛਾ ਤੁਹਾਡਾ ਪ੍ਰੋਗਰਾਮ ਚੱਲ ਰਿਹਾ। ਛੱਲਾ ਜਿਹੜਾ ਜਿਹੜੀ ਸਟੋਰੀ ਜਿਹੜੀ ਕਹਿ ਰਹੇ ਬਿਲਕੁਲ ਐਗਜੈਕਟਲੀ ਸੇਮ ਹੈ ਜੀ। ਔਰ ਇੱਕ ਛੱਲਾ ਜਿੰਨਾ ਰੱਬੀ ਸ਼ੇਰਗਿੱਲ ਨੇ ਗਾਇਆ, ਬਹੁਤ ਵਧੀਆ ਗਾਇਆ ਉਹਨਾਂ ਨੇ ਵੀ। ਹਾਂਜੀ
ਉਹਨਾਂ ਨੇ ਸੁਣਿਆ ਹੋਣਾ ਤੁਸੀਂ? ਹਾਂਜੀ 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 ਉਹਨਾਂ ਨੇ ਬੜਾ ਅੱਛਾ ਗਾਇਆ। ਮੈਂ ਕਿਹਾ ਪ੍ਰੋਗਰਾਮ ਤੁਹਾਡਾ ਬਹੁਤ ਅੱਛਾ ਚੱਲ ਰਿਹਾ, ਮੈਂ ਥੋੜ੍ਹਾ ਇੱਕ ਨਾ ਇੱਕ ਐਡੀਸ਼ਨ ਕਰ ਦੇਣਾ ਉਹਨਾਂ ਦਾ ਅਭਿਸ਼ੇਕ ਦੀ, ਉਹ ਵੀ ਬੜੀ ਸੋਹਣੀ ਉਹਨਾਂ ਨੇ ਗਾਇਆ ਸੀ। ਹਾਂਜੀ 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 ਉਹਨਾਂ ਨੇ ਵੈਸੇ ਬੇਸਿਕਲੀ ਜਿਵੇਂ ਮੈਂ ਜ਼ਿਕਰ ਕੀਤਾ ਲਿਖਿਆ ਸ਼ੌਕਤ ਅਲੀ ਸਾਹਿਬ ਦਾ ਹੀ ਆ ਇਹ। ਹਾਂਜੀ ਸ਼ੌਕਤ ਅਲੀ ਤਾਂ ਮੇਨ ਦੋਨੋਂ ਓਰੀਜਨਲ ਦੋਨੋਂ ਦਾ ਹੀ ਹੈ ਨਾ, ਉਹਨਾਂ ਦਾ ਓਰੀਜਨਲ ਹੈਗਾ, ਪਰ ਉਹਨਾਂ ਨੇ ਗਾਇਆ ਉਦੋਂ ਪਹਿਲਾਂ ਉਦੋਂ ਗਾਇਕ ਸੀਗੇ ਕੋਈ ਗਾਇਕ ਇਨਾਇਤ ਅਲੀ, ਪਰ ਬਾਅਦ ਦੇ ਵਿੱਚ ਜਿਹੜਾ ਮਸ਼ਹੂਰ ਹੋਇਆ ਉਹ ਸ਼ੌਕਤ ਅਲੀ ਸਾਹਿਬ ਦਾ ਜ਼ਿਆਦਾ ਹੋਇਆ ਤਾਂ ਇੱਧਰ ਗੁਰਦਾਸ ਮਾਨ ਦਾ। ਬਿਲਕੁਲ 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 ਉਹਨਾਂ ਨੇ ਗਾਇਆ ਇਕੱਠੇ ਕਰਕੇ। ਬਹੁਤ ਮਿਹਰਬਾਨੀ, ਚਲੋ ਜੀ ਬਹੁਤ ਮਿਹਰਬਾਨੀ ਜੀ ਕਾਲ ਕਰਨ ਵਾਸਤੇ, ਥੈਂਕ ਯੂ, ਬਹੁਤ ਧੰਨਵਾਦ, ਥੈਂਕ ਯੂ, ਬਹੁਤ। ਹੈਲੋ ਜੀ ਸਤਿ ਸ਼੍ਰੀ ਅਕਾਲ, ਆਉਂਦੇ ਹੋ ਜੀ ਸਰਦਾਰ ਸੁਰਿੰਦਰ ਸਿੰਘ ਜੀ। ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਬਹੁਤ। ਥੱਲੇ ਦਾ ਗਾਣਾ ਵਧੀਆ ਤੇਰਾ ਚੱਲਿਆ, ਬਹੁਤ ਸੋਹਣਾ ਮਾਤ ਗੁਰਦਾਸ ਮਾਨ ਦਾ। ਹਾਂਜੀ ਹਾਂਜੀ, ਪਹਿਲਾਂ ਸ਼ੌਕਤ ਅਲੀ ਵਾਲਾ ਦਿਖਾਇਆ ਸੀ। ਅੱਛਾ ਜੀ, ਇਹ ਵੀ ਵੈਸੇ ਪਹਿਲਾਂ ਤਾਂ ਆਪਣੇ ਲੋਕ ਕਿੱਸੇ ਜਿਹੜੇ ਵਿੱਚ ਵਿੱਚ ਮੈਂ ਸਾਂਝੇ ਕਰਦੇ ਰਹੀ ਤਾਂ ਮੈਂ ਕਿਹਾ ਚਲੋ ਵੈਸੇ ਗਾਇਕਾਂ ਦੀ ਗੱਲ ਕਰੀ ਦੀ ਹੈ, ਅਤੇ ਗਾਇਕਾਂ ਮੇਨ ਸੰਗੀਤ ਦੀ ਹੁੰਦੀ ਹੈ ਜੀ, ਸੰਗੀਤ ਦੇ ਵਿੱਚ ਸਾਰਾ ਕੁਛ ਆ ਜਾਂਦਾ। ਹਾਂਜੀ ਹਾਂਜੀ, ਅਤੇ ਹਾਂਜੀ ਹੋਰ ਕੀ ਮਾਹੌਲ ਹੈ ਜੀ? ਬਹੁਤ ਵਧੀਆ ਮਾਹੌਲ, ਚੰਗਾ ਹੈ ਜੀ, ਬਸ ਪੀਜ਼ੇ ਲੱਗ ਗਏ ਦੋ ਦੋ ਸਾਰਿਆਂ ਦੇ, ਹੁਣ ਬਸ ਫਿਰਦੇ ਖੁੱਲ੍ਹ ਗਏ, ਮਾਸਕ ਮੂਸਕ ਵੀ ਘੱਟੇ ਹੀ ਲਾਉਂਦੇ ਆ। ਹਾਂ ਨਹੀਂ ਮਾਸਕ ਤਾਂ ਹਜੇ ਲਾਉਂਦੇ, ਮੇਰੇ ਖਿਆਲ 15 ਜੂਨ ਤੋਂ ਬਾਅਦ ਕਾਫੀ ਮਾਹੌਲ ਠੀਕ ਹੋ ਜੂਗਾ, ਇੰਡੀਆ ਦਾ ਵੀ ਕਾਫੀ ਠੀਕ ਹੋ ਗਿਆ। ਆਹੋ ਇੰਡੀਆ ਦਾ ਵੀ ਕਾਫੀ ਠੀਕ, ਹਾਂ ਹਾਂਜੀ ਹਾਂਜੀ। ਅਤੇ ਕੱਲ੍ਹ ਤੋਂ ਦੇਖਿਓ ਜੀ, ਘੱਲੂਘਾਰਾ ਵੀਕ ਦੇ ਸਪੈਸ਼ਲ ਪ੍ਰੋਗਰਾਮ ਕੀਤੇ ਸੀ ਰਿਕਾਰਡ ਕਰਨ। ਬਿਲਕੁਲ ਦੇਖਾਂਗੇ ਜੀ, ਦੇਖਾਂਗੇ। ਅਤੇ ਮੈਂ ਤੁਹਾਨੂੰ ਕੱਲ੍ਹ ਲੱਗਾ ਸੀ ਫੋਨ ਕਰਨ, ਫਿਰ ਟਾਈਮ ਹੀ ਲੱਗਾ, ਇੱਧਰ ਬਿਜ਼ੀ ਹੋ ਗਿਆ ਵੀ ਆ ਜਾਓ ਅਸੀਂ ਸਟੂਡੀਓ। ਆਹੋ ਮੈਂ ਵੀ ਕਾਲ ਕਰ ਰਿਹਾ, ਸਾਡੇ ਖੰਡ ਪਾ ਇੱਕ ਬੰਦੇ ਦੇ ਉੱਤੇ ਚਲੇ ਗਏ। ਅੱਛਾ ਅੱਛਾ, ਹਾਂਜੀ ਹਾਂਜੀ। ਅਤੇ ਇਹ ਤਾਂ ਇੱਕ ਛੱਲਾ ਸੀ, ਇੱਥੇ ਲੱਖਾਂ ਛੱਲੇ ਗੁਆਚ ਗਏ ਸਾਡੇ ਉਦੋਂ ਜੱਗੀ, ਜਦੋਂ ਵੰਡ ਹੋਈ ਪੰਜਾਬ ਆਪਣੇ ਹਿੰਦੁਸਤਾਨ ਦੀ। ਬਿਲਕੁਲ, ਅਤੇ ਕਹਿੰਦੇ ਉਜੜੇ ਪਿੰਡ ਦੇ ਬੋਹੜ ਦੀ ਟੀਸੀ ਨਾਲ ਕੂੰਜਾਂ ਫਿਰ ਰੋਈਆਂ, ਜੁੱਗਾਂ ਦੇ ਨੇਰ ਚ ਨਿਕਲੇ ਹਜ਼ਾਰਾਂ ਸ਼ਾਹਾਂ ਕੋਲ ਖਲੋਈਆਂ, ਤੇਗ ਦੇਖ ਦੀ ਯਾਦਾਂ ਉਗਲਾਂ ਜ਼ਹਿਰ ਹਜ਼ਾਰਾਂ, ਮੈਨੂੰ ਬਾਗ ਦੇਖਦੇ ਭੁੱਖੇ ਖੜੇ ਕੋਲ ਮੂੰਗਾਰਾਂ, ਹਰ ਇੱਕ ਧਨੇਰ ਦੇ ਓਹਲੇ ਜੂਕਰ ਚਿੰਮਣ ਸਤਾਰੇ, ਮੌਤ ਨੂੰ ਛੋਹਦੇ ਸਾਹਾਂ ਤੇ ਕਿਉਂ ਰਾਵੀ ਨੈਣ ਉਲਾਰੇ, ਲਹੂ ਭਰੀ ਉਸਨੇ ਦੇ ਵਿੱਚੋਂ ਤੱਕ ਉੱਡਦਿਆਂ ਹੰਸਾਂ, ਡੋਹਦੇ ਦਾਸਾਂ ਉਹਨੇ ਹੱਥ ਸਾਂਖਾਂ, ਸਾਨੂੰ ਕਾਫਲਿਆਂ ਦੀਆਂ ਖੂਹਾਂ ਨੇ ਲੈ ਗਈਆਂ, ਗੱਡਿਆਂ ਕੋਲ ਵਿਛੜੀਆਂ ਭੈਣਾਂ ਰਾਮ ਤਾਮ ਪਗਾਵਣ ਪਈਆਂ, ਪਨਾਹਗੀਰ ਪਰਦੇਸੀ ਸੋਤੇ ਨਾਲ ਡੂੰਘੀਆਂ ਬਹਿਣਾ, ਲੰਮੀ ਰਾਤ ਕਾਰਨ ਰਸਾਂ ਤਾਮ ਕਪਾਉਂਦੀਆਂ ਭੈਣਾਂ, ਜਿਉਂ ਅਰਦਾਸ ਉਮਰ ਦੀ ਪੂਰਨ ਰਾਵੀ ਨਾਲ ਸੀ ਮੇਰੇ ਸੰਤ ਫਕੀਰ, ਵੇਖਦੇ ਮੈਨੂੰ ਕਿਸ ਸਮਾਨ ਬਨੇਰੇ, ਵਿਛੜੇ ਦੇਸ਼ ਦਾ ਦਰਦ ਘੁੱਟ ਕੇ ਅੱਖੀਆਂ ਵਿੱਚ ਮੈਂ ਸਾਰਾਂ, ਵਿਛੜੇ ਦੇਸ਼ ਦਾ ਦਰਦ ਘੁੱਟ ਕੇ ਅੱਖੀਆਂ ਵਿੱਚ ਮੈਂ ਸਾਰਾਂ, ਰੋਂਦੀਆਂ ਭੈਣਾਂ ਕੋਲ ਖਲੋ ਕੇ ਦਿੱਤਾ ਬੋਲ ਸਹਾਰਾ, ਤਾਂ ਪਕਾਉਣ ਦੀ ਉਹ ਵਾਰ ਨਹੀਂ ਜਾਈ ਉਹ ਮੱਥੂ ਕੇਰੇ, ਮਾਂ ਦੇ ਦੇਸ਼ ਨੂੰ ਬੱਤ ਲੈ ਆਵਣ ਸਬਰ ਸ਼ੁਕਰ ਦੇ ਜੀਰੇ, ਕੱਚੇ ਘਰਾਂ ਦੇ ਦਰ ਤੇ ਤੱਕੀਆਂ, ਰੋਂਦੀਆਂ ਮਾਵਾਂ ਆਈਆਂ, ਕਣਕਾਂ ਪੱਕੀਆਂ ਦੀ ਰੁੱਤੇ ਸੀ ਦਰਦ ਉਮਰ ਨੇ ਲਿਆਈਆਂ, ਹੁਣ ਇਸ ਰੋਹੀ ਵਿੱਚੋਂ ਆਵਣ ਮੌਤ ਮਿਲੀ ਦੀਆਂ ਬਾਜਾਂ, ਦੂਰ ਨਗਾਰੇ ਸੂਰਮਿਆਂ ਦੇ ਗੂੰਜਣ ਸੂਣ ਫਰਿਆਦਾਂ, ਸਾਡੇ ਵੱਡੇ ਵਡੇਰਿਆਂ ਤੁਸੀਂ ਮਿਰਗਾਂ ਨਾਲ ਜਰਾਨੇ, ਮਾਵਾਂ ਰੋਹੀਆਂ ਨੂੰ ਛੱਡ ਕੇ ਬੱਸਣ ਦੇਸ਼ ਬਗਾਨੇ, ਮਾਵਾਂ ਰੋਹੀਆਂ ਨੂੰ ਛੱਡ ਕੇ ਬੱਸਣ ਦੇਸ਼ ਬਗਾਨੇ। ਜੀ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸਵਾਗਤ ਜੀ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਅਤੇ ਮੇਰੇ ਪਿਆਰੇ ਪਿਆਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ ਕੀ ਵਿਚਾਰ ਨੇ ਜੀ, ਕੁਛ ਜਨਰਲ ਕਿੱਦਾਂ ਮਾਹੌਲ ਪਹਿਲਾਂ ਦੱਸ ਦਿਓ ਕੈਨੇਡਾ ਦਾ, ਟੋਰਾਂਟੋ ਦਾ? ਸਾਡੇ ਟੋਰਾਂਟੋ ਵਿੱਚ ਤਾਂ ਹੁਣ ਕਾਫੀ ਮਾਹੌਲ ਸੁਧਰ ਚੱਲਿਆ, ਅੱਗੇ ਨਾਲ ਬਹੁਤ ਬਿਹਤਰ ਆ। ਅੱਛਾ ਜੀ, ਤੇ ਕੇਸ ਵੀ ਕਾਫੀ ਘੱਟ ਆ ਰਹੇ ਨੇ ਹੁਣ। ਅੱਜ ਅੰਟੇਰੀਓ ਦੇ ਵਿੱਚ ਮਾਰਚ ਤੋਂ ਬਾਅਦ 1000 ਤੋਂ ਥੱਲੇ ਕੇਸ ਆਏ ਨੇ। ਅੱਛਾ ਜੀ, ਤੇ ਟੀਕੇ ਵੀ ਤਕਰੀਬਨ ਸਾਡੇ GTA ਦੇ ਇਲਾਕੇ ਦੇ ਵਿੱਚ, ਟੋਰਾਂਟੋ ਦੇ ਇਲਾਕੇ ਵਿੱਚ 65% ਲੱਗ ਚੁੱਕੇ ਆ। ਵਾਹ ਜੀ ਵਾਹ। ਹਾਂਜੀ, ਬਹੁਤ ਤੇਜ਼ੀ ਨਾਲ ਲੱਗ ਰਹੇ ਨੇ, ਤੇ ਜਿੰਨੀ ਜਲਦੀ ਹੋਊ ਵੈਕਸੀਨੇਸ਼ਨ ਲਵਾਉਣਗੇ ਲੋਕੀ, ਓਨਾ ਹੀ ਫਾਇਦਾ ਜੀ ਇਸ ਬਿਮਾਰੀ ਤੋਂ ਖਹਿੜਾ ਛੁੱਟੇ। ਜਿਨ੍ਹਾਂ ਨੇ ਨਹੀਂ ਲਵਾਏ ਉਹਨਾਂ ਨੂੰ ਵੀ ਲਵਾ ਲੈਣੇ ਚਾਹੀਦੇ ਆ, ਚਾਹੇ USA 'ਚ ਨੇ, ਚਾਹੇ ਕੈਨੇਡਾ 'ਚ ਨੇ, ਚਾਹੇ ਕੋਈ ਆਪਣੇ ਇੰਡੀਆ ਦੇ ਵਿੱਚ ਸੁਣਦੇ ਆ, ਉਹਨਾਂ ਨੂੰ ਵੀ ਲਵਾ ਲੈਣੇ ਚਾਹੀਦੇ ਆ ਜੀ। ਤੇ ਧੀਰ ਸਾਹਿਬ, ਮੈਮੋਰੀਅਲ ਡੇ ਬਾਰੇ ਹੈ ਕੋਈ ਜਾਣਕਾਰੀ ਅਮਰੀਕਾ ਦੀ? ਤੁਹਾਡਾ ਵੀ ਹੁਣੇ ਲੰਘ ਕੇ ਗਿਆ ਜੀ ਵਿਕਟੋਰੀਆ ਡੇ ਨਾ? ਹਾਂਜੀ ਹਾਂਜੀ, ਵਿਕਟੋਰੀਆ ਡੇ ਸਾਡੇ ਲੰਘ ਕੇ ਗਿਆ। ਉਹਦਾ ਕੀ ਵਿਕਟੋਰੀਆ ਡੇ 'ਚ ਕੀ ਹੁੰਦਾ ਜੀ ਉਹ? ਵਿਕਟੋਰੀਆ ਡੇ ਇਹ ਕੋਈ ਵਿਕਟੋਰੀਆ ਦਾ ਜਨਮ ਦਿਨ। ਅੱਛਾ, ਉਸ ਦਿਨ ਜਨਮ ਦਿਨ ਹੋਇਆ ਸੀ ਜਿਹੜੀ ਮਲਕਾ ਵਿਕਟੋਰੀਆ ਸੀ। ਤੇ ਮੈਂ ਕਿਹਾ ਜਿਵੇਂ ਇੱਧਰ ਸ਼ਹੀਦਾਂ ਨੂੰ ਯਾਦ ਕਰਦੇ ਮੈਮੋਰੀਅਲ ਡੇ, ਤੇ ਵੀ ਉਸ ਤਰ੍ਹਾਂ ਦਾ ਕੁਛ?
ਨਹੀਂ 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 ਕੋਈ ਵਿਕਟੋਰੀਆ ਨੂੰ ਯਾਦ ਕਰਦੇ ਆ। ਮੈਂ ਤਾਂ ਉਹਨਾਂ ਨੂੰ ਮੈਂ ਉਹ ਮੈਂ ਜਦੋਂ ਕੰਮ ਕਰਦਾ ਸੀ ਮੈਨੂੰ ਕੋਈ ਗੋਰਾ ਤੇ ਗੋਰੀ ਇੰਗਲੈਂਡ ਦੇ ਮਿਲੇ ਸੀ ਅੱਧ ਖੜ ਉਮਰ ਦੇ। ਅੱਛਾ ਜੀ। ਉਹ ਗੋਰਾ ਕਹਿੰਦਾ ਵੀ ਤੁਸੀਂ ਇੰਡੀਆ ਚ ਮਨਾਉਂਦੇ ਹੋ ਵਿਕਟੋਰੀਆ ਡੇ, ਉਹਦੀ ਵਾਈਫ ਕਹਿੰਦੀ ਆਜੂ ਕ੍ਰੇਜ਼ੀ, ਕਹਿੰਦੀ ਇਹ ਕਿਉਂ ਮਨਾਉਣਗੇ ਇਹਨਾਂ ਨੇ ਕਿਉਂ ਮਨਾਉਣਾ। ਮੈਂ ਕਿਹਾ ਅਸੀਂ ਨੀ ਮਨਾਉਂਦੇ ਉੱਥੇ ਇੰਡੀਆ ਚ, ਵਿਕਟੋਰੀਆ ਡੇ ਕੈਨੇਡਾ ਚ ਮਨਾਇਆ ਜਾਂਦਾ। ਮੈਂ ਕਿਹਾ ਸਾਡਾ ਉਹ ਦੇਸ਼ ਪੂਰੀ ਤਰ੍ਹਾਂ ਆਜ਼ਾਦ ਆ, ਕੋਈ ਉੱਥੇ ਮੋਨਾਰਕੀ ਦਾ ਸਿਸਟਮ ਨਹੀਂ, ਅਸੀਂ ਨੀ ਉੱਥੇ ਇੰਡੀਆ ਚ ਨੀ ਕੋਈ ਵੀ ਮਨਾਉਂਦਾ। ਕੈਨੇਡਾ ਵਾਲੇ ਕਿਉਂ ਮਨਾਉਂਦੇ ਜੀ ਫਿਰ? ਕੈਨੇਡਾ ਵਾਲੇ ਇੰਗਲੈਂਡ ਦੀ ਮਹਾਰਾਣੀ ਸੀ ਨਾ ਵਿਕਟੋਰੀਆ। ਉਹ ਇੰਗਲੈਂਡ ਦੀ ਮਹਾਰਾਣੀ ਸੀ ਪਰ ਨਾਲ ਸਾਡੇ ਕੈਨੇਡਾ ਦੀ ਵੀ ਮਹਾਰਾਣੀ ਹੈ। ਹਾਂ, ਉਦੋਂ ਕੈਨੇਡਾ ਦੇ ਵੀ ਅੰਡਰ ਸੀਗਾ ਜੀ, ਹੈ ਨਾ? ਅੱਜ ਵੀ ਹੈ, ਅੱਜ ਵੀ ਸਾਡੇ ਜਿਹੜੇ ਡਾਲਰਾਂ ਦੇ ਅਗਰ ਤੁਸੀਂ ਫੋਟੋ ਦੇਖੋ ਕੋਈ ਐਲਿਜ਼ਬੈਥ ਦੀ ਫੋਟੋ ਆਉਂਦੀ ਆ। ਅੱਛਾ ਜੀ। ਕਿਉਂਕਿ ਕਿਉਂਕਿ ਸਾਡੇ ਮੋਨਾਰਕੀ ਸਿਸਟਮ ਆ ਕੈਨੇਡਾ ਦੇ ਵਿੱਚ, ਯੂ ਐਸ ਏ ਪੂਰਾ ਆਜ਼ਾਦ ਆ। ਅੱਛਾ ਜੀ, ਆ ਵੀ ਨਵੀਂ ਇੱਕ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨੂੰ ਦੀ ਹੋਣੀ ਆ। ਵੈਸੇ ਤਾਂ ਕੈਨੇਡਾ ਆਜ਼ਾਦ ਆ ਪਰ ਜਿਹੜਾ ਇੱਥੋਂ ਦਾ ਲੈਫਟੀਨੈਂਟ ਗਵਰਨਰ ਜਨਰਲ ਹੈ ਨਾ ਇੱਥੇ ਦਾ, ਉਹ ਇੰਗਲੈਂਡ ਦੀ ਰਾਣੀ ਅਪੁਆਇੰਟ ਕਰਦੀ ਆ। ਵਾਹ ਜੀ ਵਾਹ। ਹਾਂਜੀ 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 ਹੈ, ਠੀਕ। ਤੇ ਪ੍ਰਾਈਮ ਮਿਨਿਸਟਰ ਟਰੂਡੋ ਜਿਹੜੇ ਸੀਗੇ ਪਹਿਲਾਂ, ਫਿਰ ਐਲਟ ਟਰੂਡੋ, ਜਸਟਿਨ ਟਰੂਡੋ ਦੇ ਫਾਦਰ, ਉਹਨਾਂ ਨੇ 1982 ਦੇ ਵਿੱਚ ਕੈਨੇਡਾ ਦਾ ਆਪਣਾ ਸੰਵਿਧਾਨ ਬਣਾਇਆ ਸੀ, ਕੰਸਟੀਟਿਊਸ਼ਨ। ਉਸ ਤੋਂ ਪਹਿਲਾਂ ਇੰਗਲੈਂਡ ਦਾ ਇੱਕ ਕੰਸਟੀਟਿਊਸ਼ਨ ਚੱਲਦਾ ਸੀ। ਜੀ ਜੀ। ਇੰਗਲੈਂਡ ਦਾ ਹੀ ਝੰਡਾ ਹੁੰਦਾ ਸੀ ਯੂਨੀਅਨ ਜੈਕ, ਉਦੋਂ ਫਿਰ ਇਹਨਾਂ ਨੇ ਕੈਨੇਡਾ ਦਾ ਫਲੈਗ ਬਣਾਇਆ ਸੀ। ਅੱਛਾ ਜੀ। ਇਸ ਕਰਕੇ ਅਜੇ ਵੀ ਸਾਡੇ ਉਹ ਮੋਨਾਰਕੀ ਸਿਸਟਮ ਆ, ਸਾਡੇ ਅਦਾਲਤਾਂ ਦੇ ਵਿੱਚ ਵੀ ਰਾਣੀ ਦੀ ਫੋਟੋ ਲੱਗੀ ਹੁੰਦੀ ਆ, ਕੋਈ ਐਲਿਜ਼ਬੈਥੀ। ਬਿਲਕੁਲ ਬਿਲਕੁਲ। ਤੇ ਫਲਾਈਟਾਂ ਦਾ ਕੀ ਸਟੇਟਸ ਹੈ ਕੈਨੇਡਾ ਕੈਨੇਡਾ ਵਾਲੇ ਪਾਸੇ? ਕਿਹੜੀ ਚੀਜ਼ ਦਾ? ਫਲਾਈਟਸ ਜਿਹੜੀਆਂ ਬੰਦ ਕੀਤੀਆਂ ਸੀਗੀਆਂ। ਉਹ ਬੰਦ ਨੇ, ਉਹ ਬੰਦ ਆ ਜੀ, ਇੰਡੀਆ ਨੂੰ। ਇੰਡੀਆ ਦੀਆਂ ਬੰਦ ਹੈ? ਹਾਂ, ਇੰਡੀਆ ਲਈ ਬੰਦ ਨੇ। ਅਮਰੀਕਾ ਦਾ ਸੋਚ ਅਜੇ ਨਹੀਂ, ਵਪਾਰ ਨਹੀਂ ਖੋਲ੍ਹੇ ਮੇਰੇ ਖਿਆਲ ਅਜੇ ਫਲਾਈਟਾਂ ਫੋਟੋ ਚੱਲਦੀਆਂ। ਹਾਂ, ਫਲਾਈਟਾਂ ਚੱਲਦੀਆਂ ਨੇ ਪਰ ਬਾਰਡਰ ਨਹੀਂ ਅਜੇ ਖੋਲ੍ਹਣੇ। ਅਤੇ ਉਹ ਸਾਡੇ ਪ੍ਰਾਈਮ ਮਿਨਿਸਟਰ ਕਹਿੰਦਾ ਵੀ ਜਿੰਨੇ ਜਦੋਂ ਤੱਕ 75% ਇੱਥੇ ਟੀਕਾਕਰਨ ਨਹੀਂ ਹੋ ਜਾਂਦਾ ਕੈਨੇਡਾ 'ਚ, ਉਹਨਾਂ ਉੱਨੀ ਦੇਰ ਤੱਕ ਅਸੀਂ ਇਹ ਬਾਰਡਰ ਨਹੀਂ ਖੋਲ੍ਹਣੇ। ਨਹੀਂ, ਬਿਲਕੁਲ ਸਹੀ ਡਿਸੀਜਨ ਆ। ਨਹੀਂ, ਬਿਲਕੁਲ ਸਹੀ ਡਿਸੀਜਨ ਆ। ਆਪਣੇ ਤਾਂ ਹੁਣ ਮੈਨੂੰ ਲੱਗਦਾ ਵੀ ਉਹਨਾਂ ਨੂੰ ਲੱਗਣਾ ਵੀ ਘੱਟ ਗਿਆ, ਅਤੇ ਉਦੋਂ ਬਾਅਦ ਫਿਰ ਪੰਜਾਬ ਇੰਡੀਆ ਦੇ ਵਿੱਚ ਚੱਕਦੇ ਨੇ ਫੱਟੇ ਵੀ ਚੱਲ ਕੋਈ ਨਹੀਂ ਵੀ ਘੱਟ ਗਏ ਹੁਣ ਤਾਂ ਬਹੁਤ। ਇਹ ਜਿਹੜੇ ਧੀਰ ਸਾਹਿਬ ਘੱਟ ਗਏ, ਵਾਕਿਆ ਹੀ ਘੱਟ ਗਏ ਹੋਣਗੇ ਜਾਂ ਟੈਸਟਿੰਗ ਘਟਾਤੀ ਹੋਊਗੀ ਉਹਨਾਂ ਨੇ, ਕੀ ਲੱਗਦਾ? ਇੱਥੇ ਇੰਡੀਆ ਦੇ ਵਿੱਚ? ਹਾਂਜੀ, ਇੰਡੀਆ ਦੇ ਵਿੱਚ ਤਾਂ ਸੱਚਾਈ ਮੈਨੂੰ ਲੱਗਦੀ ਨਹੀਂ, ਕਿਉਂਕਿ ਜਿਹੜੇ ਅੰਕੜੇ ਵੀ ਆ ਰਹੇ ਆ, ਹੁਣ ਨਿਊਯਾਰਕ ਟਾਈਮ ਨੇ ਤਾਂ ਉਹ ਦੱਸਿਆ ਵੀ ਉੱਥੇ 22-23 ਲੱਖ ਬੰਦਾ ਮਰਿਆ, ਤੇ ਇੰਡੀਆ ਵਾਲੇ ਕਹਿੰਦੇ ਨੇ 3 ਲੱਖ। ਅਸੀਂ ਨੀ ਮੰਨਦੇ ਕਿਉਂਕਿ ਤੁਹਾਨੂੰ ਪਤਾ 500-500 ਲਾਸ਼ਾਂ ਇਕੱਠੀਆਂ ਨਿਕਲਦੀਆਂ ਸੀ ਉੱਥੇ ਤਾਂ, ਆਪਣੇ ਸ਼ਮਸ਼ਾਨ ਘਾਟਾਂ ਦੇ ਵਿੱਚ ਤਾਂ ਜਗ੍ਹਾ ਨੀ ਸੀ ਮਿਲਦੀ ਸੰਸਕਾਰ ਕਰਨ ਦੀ, ਲੱਕੜਾਂ ਮੁੱਕ ਗਈਆਂ ਦਰਿਆਵਾਂ ਵਿੱਚ ਸਿੱਟ ਤੇ ਲਾਸ਼ਾਂ। ਹਾਂਜੀ, ਜੇ 4,000 ਬੰਦਾ ਰੋਜ਼ ਡੈਥ ਹੁੰਦੀ ਹੈ, 4,000 ਤਾਂ ਕੁਛ ਵੀ ਨਹੀਂ ਹੈ। ਆਪਣੇ ਤਾਂ ਉਹ ਪੰਜਾਬ ਦੀ ਉਹ ਇਕੱਲੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਲਾਈਨਾਂ ਲੱਗ ਕੇ ਉੱਥੇ ਫੁੱਲ ਤਾਰਨ ਦਾ ਸਮਾਂ ਮਿਲਦਾ ਸੀਗਾ। ਚਲੋ, ਇਸ ਕਰਕੇ ਲੱਗਦਾ ਇਉਂ ਵੀ ਇਹਨਾਂ ਨੇ ਕਿਤੇ ਟੈਸਟ ਨਾ ਘਟਾਤੇ ਹੋਣ, ਤੇ ਵੀ ਆਪੇ ਕੇਸ ਆਪੇ ਘਟ ਗਏ। ਹੁਣ ਤੁਸੀਂ ਦੇਖੋ ਇੰਡੀਆ ਦੇ ਪਿੰਡਾਂ ਦੇ ਵਿੱਚ ਟੈਸਟ ਕਿੱਥੋਂ ਹੁੰਦੇ ਆ, ਨਾ ਉਹ ਲੋਕੀ ਉੱਥੇ ਜਾਂਦੇ ਨੇ ਟੈਸਟ ਕਰਾਉਣ। ਹਾਂਜੀ, ਟੈਸਟ ਵਾਲੇ ਲੋਕੀ ਵੈਕਸੀਨੇਸ਼ਨ ਵੀ ਨਹੀਂ ਲਵਾਉਣ ਜਾਂਦੇ ਉੱਥੇ। ਬਿਹਾਰ ਦੀ ਗੱਲ ਆ ਕਿ ਕਿਸੇ ਪਿੰਡ ਦੇ ਵਿੱਚ ਹੈਲਥ ਆਫੀਸ਼ੀਅਲ ਗਏ ਤਾਂ ਉਹ ਜਿਹੜੇ 200 ਪਿੰਡ ਦੇ ਲੋਕ ਸੀ ਭੱਜ ਕੇ ਜਾ ਕੇ ਦਰਿਆਵਾਂ ਵਿੱਚ ਛਾਲਾਂ ਮਾਰਤੀ ਉਹਨਾਂ ਨੇ। ਇੱਕ ਵੀ ਬੰਦਾ ਨਹੀਂ ਕਿਤੇ ਆਇਆ ਲਵਾਉਣ, ਇੱਕ ਵੀ ਬੰਦਾ। ਦੇਖ ਲਓ ਫਿਰ ਕੀ ਕਰੋਗੇ ਤੁਸੀਂ ਉੱਥੇ? ਇੱਕ ਆਹ ਬਿਹਾਰ ਦੇ ਲੋਕਾਂ ਦੀ ਗੱਲ ਛੱਡੋ, ਬਹੁਤ ਸਾਰੇ ਵੱਡੇ ਲੀਡਰ ਜਿਹੜੇ ਨੇ ਉਹ ਕਹਿੰਦੇ ਸੁਣੇ ਨਹੀਂ ਜੀ, ਨਹੀਂ ਕੋਈ ਨਹੀਂ ਲਵਾ ਲਾਂਗੇ, ਕੋਈ ਨਹੀਂ ਲਵਾ ਲਾਂਗੇ। ਮੇਰੇ ਆਪਣੇ ਪਿੰਡ ਦੇ ਵਿੱਚ ਹੁਣ ਥੋੜ੍ਹਾ ਬਹੁਤ ਲਵਾਉਣ ਲੱਗੇ ਨੇ। ਪਹਿਲਾਂ ਤਾਂ ਉੱਥੇ ਦੋ ਦੋ ਡਾਕਟਰ ਆ ਕੇ ਸਾਰਾ ਦਿਨ ਬੈਠੇ ਰਹਿੰਦੇ ਸੀ, ਕੋਈ ਨਹੀਂ ਟੀਕਾ ਲਵਾਉਣ ਜਾਂਦਾ ਸੀ। ਕੀ ਕਰੋਗੇ ਤੁਸੀਂ ਲੋਕਾਂ ਦਾ? ਬਿਲਕੁਲ ਜੀ, ਬਿਲਕੁਲ। ਚਲੋ, ਵਹਿਮਾਂ ਭਰਮਾਂ ਦੇ ਵਿੱਚ ਲੋਕ ਡੁੱਬੇ ਹੋਏ ਨੇ, ਗੋਬਰ ਲਾ ਲਓ, ਗਾਂ ਦਾ ਪਿਸ਼ਾਬ ਪੀ ਲਓ, ਇਹ ਕੋਈ ਇਲਾਜ ਆ? ਉਧਰੋਂ ਜਿਹੜਾ ਬਾਬਾ ਰਾਮਦੇਵ ਆ ਉਹ ਆਪਣਾ ਹੀ ਅਲੱਗ ਕਹੀ, ਔਰ ਸਾਰੇ ਦੁਨੀਆਂ ਦੇ ਡਾਕਟਰਾਂ ਨੂੰ ਬੇਹੂ ਕਹੀ ਜਾਂਦਾ। ਹਾਂਜੀ ਹਾਂਜੀ ਹਾਂਜੀ, ਚਲੋ ਜੀ, ਐਂ ਚੱਲੀ ਜਾਣਾ। ਅੱਛਾ, ਧਿਆਨ ਰੱਖਣਾ। ਆ ਜਿਹੜੇ ਮੈਂ ਗੱਲ ਕਰਨੀ ਚਾਹੁੰਦਾ ਛੱਲੇ ਦੀ, ਤੇ ਜਿਹੜੇ ਪਹਿਲੇ ਸਿੰਗਰ ਸੀ ਨਾ, ਖਾਸ ਕਰਕੇ ਪਾਕਿਸਤਾਨੀ ਸਿੰਗਰ ਜਾਂ ਸਾਡੇ ਇੰਡੀਆ ਦੇ ਵੀ ਸਿੰਗਰ, ਸ਼ੌਕਤ ਅਲੀ ਹੋਇਆ, ਨੰਦ ਲਾਲ ਨੂਰਪੁਰੀ ਹੋਇਆ, ਈਵਨ ਗੁਰਦਾਸ ਮਾਨ ਨੇ ਵੀ ਬੜੇ ਸੋਹਣੇ ਗੀਤ ਲਿਖੇ ਨੇ, ਤੇ ਇਹ
ਛੱਲਾ ਤਾਂ ਉਹਨਾਂ ਉਹ ਲੋਕ ਗਾ ਗਏ, ਅੱਜ ਕੱਲ੍ਹ ਤਾਂ ਲੋਕੀ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਹੋ ਕਿਹੜੇ ਛੱਲੇ ਗਾਉਂਦੇ ਆ, ਬਲਕਿ ਕਈ ਵਾਰੀ ਤਾਂ ਗੀਤਾਂ ਲਈ ਜੱਕਣਾ ਹੀ ਪੱਟ ਦਿੰਦੇ ਨੇ, ਅੱਜ ਕੱਲ੍ਹ ਕੋਈ ਸਿੱਖਦਾ ਹੈ ਨੀ ਮਿਊਜ਼ਿਕ ਨੂੰ, ਤੇ ਅੱਗੇ ਦੀ ਅੱਗੇ ਬਸ ਇੱਕ ਦੂਜੇ ਦੀ ਨਕਲ ਕਰੀ ਜਾਂਦੇ ਨੇ। ਹੁਣ ਜਿਹੜੇ ਇਹ ਪਿੰਡ ਲੌਂਗ ਦਾ ਲਿਸ਼ਕਾਰਾ ਜਿਹੜੀ ਸ਼ੂਟਿੰਗ ਹੋਈ ਸੀ, ਇਹ ਸ਼ੂਟਿੰਗ ਮੈਂ ਦੇਖੀ ਆ ਕਿਉਂਕਿ ਮੇਰੀ ਭੈਣ ਦੇ ਸਹੁਰੇ ਬਾਗੜੀਆਂ ਪਿੰਡ ਵਿੱਚ ਹੋਈ ਸੀ, ਉੱਥੇ ਤੁਸੀਂ ਦੇਖਿਆ ਨਾ ਭਾਈ ਅਸ਼ੋਕ ਸਿੰਘ ਬਾਗੜੀਆਂ ਦਾ ਨਾਂ ਆਉਂਦਾ, ਬਾਗੜੀਆਂ ਵਾਲੇ ਸਰਦਾਰਾਂ ਦਾ, ਤੇ ਉੱਥੇ ਹੋਈ ਸੀ। ਮੈਂ ਉੱਥੇ ਦੋ ਹਫ਼ਤੇ ਰਿਹਾ ਸੀ, ਸ਼ੂਟਿੰਗ ਤਾਂ ਦੋ ਮਹੀਨੇ ਚੱਲੀ ਸੀ। ਅਤੇ ਇਹ ਡਾਕਟਰ ਦਲੀਪ ਕੌਰ ਕੌਰ ਨਿਵਾਰ ਟਿਵਾਣਾ ਦਾ ਨਾਵਲ ਸੀਗਾ ਲੌਂਗ ਦਾ ਲਿਸ਼ਕਾਰਾ, ਹਾਂਜੀ ਉੱਥੇ ਬਣੀ ਸੀ ਫਿਲਮ, ਹਰਪਾਲ ਟਿਵਾਣਾ ਨੇ ਬਣਾਈ ਸੀ, ਹਾਂਜੀ ਹਰਪਾਲ ਟਿਵਾਣਾ ਉਹਨਾਂ ਦੇ ਹਸਬੈਂਡ ਸੀ, ਤੇ ਮੈਂ ਇਹ ਨਾਵਲ ਵੀ ਪੜ੍ਹਿਆ। ਜੀ ਜੀ ਚਲੋ ਮਿਹਰਬਾਨੀ ਜੀ ਬਹੁਤ। ਇਹ ਦੇਖੋ ਇਹ ਮੈਂ ਤੁਹਾਨੂੰ ਦੱਸਦਾ ਵੀ ਮੈਂ ਇੱਕ ਵਾਰੀ ਹਾਈਵੇ ਤੇ ਜਾ ਰਿਹਾ ਸੀ, ਤੇ ਇਹ ਜਦੋਂ ਫਿਲਮ ਆਈ ਨੂੰ 3-4 ਸਾਲ ਹੋਏ ਸੀ, ਮੈਂ ਪੂਰੀ ਟਿਊਨ ਦੇ ਵਿੱਚ ਗੁਰਦਾਸ ਮਾਨ ਦਾ ਗਰਮੀਆਂ ਦੇ ਦਿਨ ਸੀ, ਮੈਂ ਇਹ ਆਵਾਜ਼ ਪੂਰੀ ਚੁੱਕਤੀ, ਮਜ਼ਾ ਆਉਂਦਾ ਸੀ ਹਾਈਵੇ ਤੇ ਸੁਣ ਕੇ ਜਦੋਂ ਆਪਣੇ ਛੱਲਾ ਗੁਰਦਾਸ ਮਾਨ ਦਾ ਗਾਇਆ, ਮੇਰੇ ਬਰਾਬਰ ਆ ਕੇ ਗੋਰਾ ਉਦਾਂ ਹੀ ਛਾਲਾ ਮਾਰਨ ਲੱਗ ਪਿਆ, ਮੈਂ ਕਿਹਾ ਕਿਤੇ ਹੋਰ ਐਕਸੀਡੈਂਟ ਨਾ ਕਰ ਲਈ, ਗੱਡੀ ਪਿੱਛੇ ਕਰ ਲਈ, ਹਾਂਜੀ ਬਹੁਤ ਗੱਡੀ ਚ ਡਾਂਸ ਕਰਨ ਲੱਗ ਗਿਆ ਆਪਣੀ ਚ। ਓਕੇ ਜੀ ਮਿਹਰਬਾਨੀ ਜੀ ਬਹੁਤ ਮਿਹਰਬਾਨੀ। ਨਾਲ ਦੀ ਨਾਲ ਇੱਕ ਬ੍ਰੇਕ ਹਜੇ ਹੋਰ ਪਈ ਹੈ, ਅਤੇ ਬ੍ਰੇਕ ਤੋਂ ਪਹਿਲਾਂ ਮੈਂ ਕਹਿੰਦਾ ਸੁੱਖਾ ਜੀ ਜੇ ਟਾਈਮ ਹੈਗਾ ਤਾਂ ਇੱਕ ਅੱਜ ਕੱਲ੍ਹ ਦਾ ਛੱਲਾ ਵੀ ਦਿਖਾ ਦਿਓ, ਛੱਲੇ ਦੀ ਥੋੜ੍ਹੀ ਜਿਹੀ ਮਿੱਝ ਕੱਢੀ ਹੋਈ ਜਾਂ ਛੱਲਾ ਖੁੱਲ੍ਹਾ ਕੀਤਾ ਹੋਇਆ ਥੋੜ੍ਹਾ ਜਿਹਾ। ਇਹ ਸਾਰਥੀ ਕੇ ਆ ਸਿੰਗਰ, ਇੱਕ ਵਧੀਆ ਸਿੰਗਰ ਹੈ, ਬਹੁਤ ਸਾਰੇ ਕਲਾਕਾਰਾਂ ਦੀ ਆਵਾਜ਼ ਵੀ ਕੱਢ ਲੈਂਦਾ, ਉਹਨੇ ਛੱਲਾ ਗਾਇਆ, ਛੋਟਾ ਜਿਹਾ ਸੁੱਖਾ ਹੀ ਦਿਖਾ ਦਿਓ ਅਤੇ ਉਸ ਤੋਂ ਬਾਅਦ ਬ੍ਰੇਕ ਲਾ ਲਓ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋ। ਪ੍ਰੋਗਰਾਮ ਦਾ ਸਮਾਂ ਤਕਰੀਬਨ ਖਤਮ ਹੈ ਜੀ, ਪਰ ਮੈਂ ਸਮਾਪਤੀ ਤੋਂ ਪਹਿਲਾਂ ਜ਼ਰੂਰ ਇੱਕ ਵਾਰ ਫਿਰ ਅਨਾਊਂਸ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ, ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਕਿ ਕੱਲ੍ਹ ਤੋਂ ਜਿਹੜਾ ਅਸੀਂ ਅਮਰੀਕਾ ਦੀ ਗੱਲ ਕਰੀਏ ਤਾਂ 1 ਜੂਨ ਤੋਂ ਜਿਹੜਾ ਘੱਲੂਘਾਰਾ ਹਫ਼ਤਾ ਸ਼ੁਰੂ ਹੋ ਰਿਹਾ, ਜੂਨ 84 ਨੂੰ ਅਸੀਂ ਯਾਦ ਕਰਦੇ ਹਾਂ, 37 ਸਾਲ ਹੋ ਗਏ ਆ, 37 ਸਾਲ ਜਿਉਂ ਜਿਉਂ ਸਮਾਂ ਬੀਤਦਾ ਹੈ ਉਵੇਂ ਜ਼ਖਮ ਜਿਹੜੇ ਆ ਉਹ ਭਰਨ ਦੀ ਬਜਾਏ ਹੋਰ ਹਰੇ ਹੋ ਜਾਂਦੇ ਆ, ਇਹੋ ਜਿਹੀਆਂ ਯਾਦਾਂ ਆਏ ਨੇ ਉਹ ਜੁੜੀਆਂ ਹੋਈਆਂ, ਕੋਈ ਜਿਹੜੀ ਸਜ਼ਾ ਨਹੀਂ ਮਿਲੀ ਉਦੋਂ ਦੇ ਦੋਸ਼ੀਆਂ ਨੂੰ, ਸੋ ਇਹ ਇਨਸਾਫ ਦੀ ਮੰਗ ਕਰਦੇ ਹੋਏ ਅਸੀਂ ਹਰ ਸਾਲ ਯਾਦ ਕਰਦੇ ਹਾਂ। ਅਤੇ ਸਾਡੀ ਜਸ ਪੰਜਾਬੀ ਵੱਲੋਂ ਵੀ ਇੱਕ ਛੋਟੀ ਜਿਹੀ ਕੋਸ਼ਿਸ਼ ਜਿਹੜੀ ਹੈ, ਛੋਟਾ ਜਿਹਾ ਉਪਰਾਲਾ ਸਾਡੀ ਟੀਮ ਨੇ ਕੀਤਾ, ਮੈਡਮ ਪੈਨੀ ਕੇ ਸੰਧੂ ਜੀ CEO ਸਾਡੇ, ਅਤੇ ਨਾਲ ਅਸ਼ਮਿਤਾ ਅਤੇ ਦੀਪਕ ਧੀਮਾਨ ਜੀ ਸਪੈਸ਼ਲ ਉਚੇਚੇ ਤੌਰ 'ਤੇ ਨਿਊਯਾਰਕ ਤੋਂ ਇੱਥੇ ਆਏ ਹੋਏ ਨੇ, ਅਤੇ ਕੱਲ੍ਹ ਅਸੀਂ ਪ੍ਰੋਗਰਾਮ ਰਿਕਾਰਡ ਕੀਤੇ ਨੇ, ਜਿਨ੍ਹਾਂ ਦੇ ਵਿੱਚ ਭਾਈ ਸਾਹਿਬ ਭਾਈ ਤਰਲੋਚਨ ਸਿੰਘ ਜੀ, ਜੋ ਕਿ ਭਾਈ ਅਮਰੀਕ ਸਿੰਘ ਜੀ ਦੇ ਸਪੁੱਤਰ ਨੇ, ਮਾਤਾ ਹਰਮੀਤ ਕੌਰ ਜੀ ਜੋ ਕਿ ਭਾਈ ਅਮਰੀਕ ਸਿੰਘ ਜੀ ਦੀ ਧਰਮ ਪਤਨੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਅਸੀਂ ਸਟੂਡੀਓ ਦੇ ਵਿੱਚ, ਅਤੇ ਨਾਲ ਦੀ ਨਾਲ ਭਾਈ ਜਸਵਿੰਦਰ ਸਿੰਘ ਡਰੋਲੀ ਫੈਡਰੇਸ਼ਨ ਦੇ ਵਿੱਚ ਸੀਗੇ, ਅਤੇ ਉਹ ਵੀ ਉਦੋਂ ਹਰਿਮੰਦਰ ਸਾਹਿਬ ਦੇ ਅੰਦਰ ਸੀਗੇ, ਅਤੇ ਭਾਈ ਮੋਹਨ ਸਿੰਘ ਜੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਿਤਾ ਜੀ ਭਾਈ ਮਹਿਲ ਸਿੰਘ ਜੀ ਜਿਹੜੇ ਹੈਗੇ ਸੀਗੇ ਉਹ ਉਦੋਂ ਸ਼ਹੀਦ ਹੋਏ ਸੀਗੇ, ਅਤੇ ਇਹ ਉਦੋਂ 10-11 ਸਾਲ ਦੇ ਸੀਗੇ। ਸੋ ਸਭ ਨੇ ਆਪੋ ਆਪਣੀਆਂ ਯਾਦਾਂ ਜਿਹੜੀਆਂ ਤਾਜ਼ਾ ਕੀਤੀਆਂ, ਬੜੀਆਂ ਦਿਲ ਨੂੰ ਛੂਹਣ ਵਾਲੀਆਂ ਯਾਦਾਂ ਉਹਨਾਂ ਨੇ ਤਾਜ਼ਾ ਕੀਤੀਆਂ। ਕੱਲ੍ਹ ਤੋਂ 1 ਜੂਨ ਤੋਂ ਲੈ ਕੇ 4 ਜੂਨ ਤੱਕ ਰੋਜ਼ਾਨਾ ਸ਼ਾਮੀ 6:30 ਪੈਸੀਫਿਕ ਅਤੇ 9:30 ਈਸਟਰਨ ਟਾਈਮ ਜਿਹੜਾ ਹੈਗਾ ਅੱਜ ਦਾ ਮੁੱਦਾ ਪ੍ਰੋਗਰਾਮ ਸਾਡਾ ਉਹ ਸਾਡਾ ਸਮਰਪਿਤ ਹੋਏਗਾ 84 ਦੇ ਇਸ ਘੱਲੂਘਾਰੇ ਨੂੰ। ਉਮੀਦ ਕਰਦੇ ਹਾਂ ਜੀ ਜਸ ਪੰਜਾਬੀ ਦੀ ਜਿਹੜੀ ਇਹ ਕੋਸ਼ਿਸ਼ ਹੈ ਜ਼ਰੂਰ ਤੁਹਾਨੂੰ ਇਹ ਵਧੀਆ ਲੱਗੇਗੀ। ਅਤੇ ਮੈਨੂੰ ਹੁਣ ਦਿਓ ਜੀ ਆ ਗਿਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।